वीडियो दे विच तुहानू जमीन की तैयारी तो लैके मंडी तक ले जान तिकर ए टू जी सारी मालूमात असीं देवांगे। जिंदे जिहड़ा पहला साडा सवाल है ना जी, किसान दे किहड़े किहड़े इलाकियां दे विच असीं पपीते की काश्त कर सकते, जमीन किस तरह की होनी चाहिए, जमीन वो पक्की है जी सब तो नुकसान चीज पहुंचाती है वायरस है जी, जमीन नु डिसइनफेक्ट करना चाहते हो, फिर जी पनीरी है वो आप तैयार करो, या पनीरी तैयार करने का तरीका दस दवो। हुण अगे असी पौधे लाने ने, उन्दे तो पहलो जी असी जमीन की तैयारी करनी है, उन्दे विच कोई खाद का इस्तेमाल या खेड़ा बनानिया ने जी, जी वो किन्ने फासले ते बननिया ने जी, पहला पानी जरा असी लाना है जी। बिस्मिल्लाहिर्रहमानिर्रहीम इयाका नअबुदु व इयाका नस्ताईन। दोस्तों अज असी मलक जाफर सगला साहब ते भाई अवैस साहब इन्हां कोल आए हां हड़प्पे। ते मलक साहब जगह केड़ी है जी? जी मौजा जहाना सगला, मौजा जहाना सगला, ठीक है जी। हड़प्पा, ये हड़प्पे तो तकरीबन 6 किलोमीटर के फासले ते असी अज इन्हां कोल आए हां। इन्हां दे जिहड़ा पपीते का बाग है ये बड़ा मशहूर होया, असी भी बड़ी अच्छी फसल उत्थे लगी है, तो असी क्या भी जड़ी अच्छी चीज़ है वो असी आपदे किसानां तक पहुँचानी है। इंशाल्लाह इस वीडियो दे विच तुहानू जमीन की तैयारी तो लैके मंडी तक ले जाण तिकर ए टू जी सारी मालूमात असी देवांगे, जिंदे विच किसान ने जड़े मलक जाफर साहब ते अवैस भाई जड़े एक्सपर्ट ने इन्हां दे सीड वगैरह दे, ते ए सानू मिल के डिस्कस करेंगे सारे मामले नू ताकि तुहाडे कोल जिहड़ी मालूमात जावे वो प्योर ते खालस जावे। अच्छा मलक साहब ते वैस भाई, जिहड़ा पहला साडा सवाल है ना जी, वो असी एक आम किसान नू मद्देनजर रख के तुहाडे नाल करना है कि पाकिस्तान दे किहड़े किहड़े इलाकियां दे विच असी पपीते की काश्त कर सकते हैं। अस्सलाम वालेकुम जी, बिस्मिल्लाहिर्रहमानिर्रहीम। पाकिस्तान के तकरीबन सारे इलाकों काश्त हो सकता, मां सवाए उत्थे जिथे बर्फ ज्यादा पैंदी है, ठंड ज्यादा होंदी है, उत्थे बेस्ट पपीते का एरिया जिहड़ा है सेंध दे साडा। उस तो बाद जिस तरह असीं पंजाब वल नूं चलदे आईए तो बड़ी बेहतरीन साडी जमीन है पंजाब की भी पपीते की काश्त वास्ते, और इत्थे थोड़ी जी मेहनत करनी पैंदी है, ठीक है, और बहुत अच्छी क्रॉप तुसीं लै सकदे हो हर इलाके दे विच। फिर डिफरेंट टाइम हैगा यार, डिफरेंट एरिए दे विच जिहड़ा रावी का बैल्ट हैगा, कॉटन बैल्ट हैगा, उहदे विच किस मौसम च लगाउणा चाहिए, इसी तरह मंडी बहाउद्दीन सरगोधे वाला किस मौसम च लगाउणा चाहिए, ये थोड़ा जिहा फर्क है। ठीक हो गया, मतलब वो अगर कोई किसान लाना चाहता है तो फिर वो डिस्कस कर सकते हैं आपने ना। अच्छा जी, दूसरा जरा सा सवाल है वो जमीन किस तरह की होनी चाहिए? जमीन जी मेरा जमीन होनी चाहिए, ठीक है जी। हाँ जी, मेरा जमीन दे विच पपीता बहुत अच्छा होता है, ठीक है। ते अवैस भाई, अगर किसी जगह ते जड़ी जमीन है वो पक्की है जी, ते उथे भी लग सकदा है जी? पक्की जमीन च भी लग सकदा, कोई मुश्किल नहीं हैगी। अगर वह ज्यादा पक्की कलराठी जमीन हैगी है तो उहदे विच भी लग सकदा, उहदे विच असीं इह तरीकेकार करवाईदा आ कि खड्डे मरवा लईदे आ 3x3 दे, ठीक है, 3x3 दे टोए करवा के उहदे विच असीं पलम पवा के उहदे विच असीं पौधे शिफ्ट करवा लईदे, ठीक है। इह तरीकेकार दोनों जमीना च, मेरा जमीन च भी ज्यादा रेतली जमीन जिहड़ी है, मसलन साडा इधरला फोटाबास वाला एरिया जिहड़ा रीमजार खां वाली एरिया टिब्बियां वाला आ, उत्थे रेतली जमीन ज्यादा आ, उधर भी यही तरीकाकार है कि उत्थे रेत कढ के उहदे विच असीं मिट्टी पवा के मिक्स करवा के 3x3 दे खड्डे दे विच ते असीं उहदे विच पौधा लवा देंगे, इसी तरह पक्की जमीन दे विच भी लग, ठीक है, पाल मिट्टी ते उह सारा कुछ मिक्स करके उहनूं तैयारी कर। मतलब जिहड़ा मतलब कि तुहाडे पौधे तों पौधे दा फासला है किन्ना है जी? जी पौधे तों पौधे दा फासला 5 फुट, 5 फुट ते इत्थे 3x3 दा जिहड़ा बन जाएगा, 3x3 दा इधर, 3x3 दा इधर, ठीक हो गया, उम्मीद है कि किसान जिहड़ा समझ गया हैगा साडा। अच्छा जी, अगला जिहड़ा सवाल है, क्योंकि जिहड़ा पपीता इनू मेरा ख्याल है कि जिहड़ी सब तो नुकसान चीज पहुंचाती है वायरस है जी, वो वायरस है। अगर साड़ी लाउन तो पहलो असी अपनी जमीन नु डिसइनफेक्ट करना चाहते हो जी,
ਵੀ ਸਾਡੀ ਜ਼ਮੀਨ ਦੇ ਵਿੱਚ ਵਾਇਰਸ ਹੋਵੇ ਹੀ ਨਾ ਜੀ, ਮਤਲਬ ਉਹ ਚੀਜ਼ ਹੀ ਨਾ ਹੋਵੇ ਜਿਹੜੀ ਸਾਡੇ ਪੌਦੇ ਨੂੰ ਨੁਕਸਾਨ ਪਹੁੰਚਾਵੇ, ਉਹਦਾ ਵੀ ਕੋਈ ਤਰੀਕਾ ਕਰ ਜ਼ਮੀਨ ਨੂੰ ਡਿਸਇਨਫੈਕਟ ਕੀਤਾ ਜਾ ਸਕਦਾ ਹੈ ਜੀ? ਬਿਲਕੁਲ ਜੀ, ਬਿਲਕੁਲ ਜ਼ਰੂਰ। ਓਕੇ, ਮਤਲਬ ਜ਼ਮੀਨ ਨੂੰ ਜੀ ਸਭ ਤੋਂ ਪਹਿਲੇ ਤਾਂ ਚੀਜ਼ਰ ਫਿਰਨਾ ਚਾਹੀਦਾ, ਚੀਜ਼ਰ ਹਲ ਜਿਹੜਾ ਉਹ ਠੀਕ ਹੋ ਗਿਆ। ਹਾਂ ਜੀ, ਲੰਮਾ। ਹਾਂ ਜੀ, ਉਸ ਤੋਂ ਬਾਅਦ ਰੂੜੀ ਵੀ ਡਾਲਨੀ ਚਾਹੀਦੀ। ਰੂੜੀ ਕਿੰਨੀ ਪੁਰਾਣੀ ਹੋਵੇ ਜੀ? ਪੁਰਾਣੀ ਜਿੰਨੀ ਵੀ ਮਿਲ ਜਾਵੇ, ਪਰ ਇਹਨੂੰ ਪਾਉਣਾ ਚਾਹੀਦਾ 3 ਮਹੀਨੇ ਪਹਿਲੇ, ਫਸਲ ਲਾਉਣ ਤੋਂ 3 ਮਹੀਨੇ ਪਹਿਲੇ ਲਗਾ ਕੇ ਰੂੜੀ ਡਾਲ ਕੇ, ਫਿਰ ਉਹਦੇ ਵਿੱਚ ਜੰਤਰ ਜਾਂ ਫੁੱਟਾਂ ਜਾਂ ਕੋਈ ਚੀਜ਼ ਵੀ ਕਾਸ਼ਤ ਕਰਕੇ, ਠੀਕ ਹੈ, ਫਿਰ ਉਹਨੂੰ ਉਹਦੇ ਵਿੱਚ ਉਹਦੀ ਆਪਣਾ ਸਬਜ਼ ਖਾਦ ਤਿਆਰ ਕਰ ਲਵੇ, ਰੋਟਾ ਕਰ ਦੇਣਾ, ਗ੍ਰੀਨ ਮੈਨਿਊਰਿੰਗ ਜਿਹਨੂੰ ਆਪਾਂ ਕਹਿੰਦੇ ਹਾਂ ਜੀ, ਬਿਲਕੁਲ ਠੀਕ ਹੈ। ਰੋਟਾ ਕਰਨ ਤੋਂ ਬਾਅਦ ਫਿਰ ਉਹਦੀ ਰੌਣੀ ਕਰਕੇ, ਠੀਕ ਹੈ, ਫਿਰ ਉਹਦੀ ਤਿਆਰੀ ਸ਼ੁਰੂ ਕਰਦੇ ਨੇ। ਹਸਨ ਭਾਈ, ਉਹਦੇ ਵਿੱਚ ਮੈਂ ਹੋਰ 2 ਚੀਜ਼ਾਂ ਐਡ ਕਰਨਾ ਚਾਹਾਂਗਾ ਕਿ ਜਦੋਂ ਅਸੀਂ ਗ੍ਰੀਨ ਮਨੋਰ ਆਪਣਾ ਤਿਆਰ ਕਰਨਾ ਜੰਤਰ ਲਗਾਉਣ ਵਾਸਤੇ, ਉਹਦੇ ਵਿੱਚ ਅਸੀਂ 2 ਚੀਜ਼ਾਂ ਯੂਜ਼ ਕਰਨੀਆਂ। ਇੱਕ ਤੇ ਅਸੀਂ ਜੰਤਰ ਨੂੰ ਖਾਦ ਫਲੱਡ ਕਰਨੀ ਆ ਕੈਨ ਦੁਆਰਾ, ਠੀਕ ਹੈ। ਦੂਸਰਾ ਅਸੀਂ ਉਹਨੂੰ ਵੇਸਟ ਡੀਕੰਪੋਜ਼ਰ ਫਲੱਡ ਕਰਨਾ। ਏਕੜ ਵਿੱਚ ਕਿੰਨਾ ਕਰਨਗੇ? ਇੱਕ ਏਕੜ ਦੇ ਵਿੱਚ ਤੁਸੀਂ 100 ਲੀਟਰ ਦਾ ਡਰਮ ਫਲੱਡ ਕਰਦੇ ਹੋ, 200 ਲੀਟਰ ਫਲੱਡ ਕਰਦੇ ਹੋ, ਮਤਲਬ ਉਹ ਭਾਵੇਂ ਆਪਣੀ ਕੈਪੈਸਿਟੀ 1000 ਦੀ ਕਰ ਦਿਓ, ਤੁਸੀਂ 1000 ਲੀਟਰ ਤੱਕ ਫਲੱਡ ਕਰ ਸਕਦੇ ਹੋ। ਤੁਸੀਂ ਕਿਤਾ ਸੀ? ਹਾਂ ਜੀ, ਅਸੀਂ ਕਰਦੇ ਰਹੇ, ਠੀਕ। ਤੇ ਉਹਦੇ ਨਾਲ ਜਿਹੜਾ ਤੁਸੀਂ ਗੋਬਰ ਆ ਉਹ ਵੀ ਵੇਸਟ ਡੀਕੰਪੋਜ਼ਰ ਹੋ ਜਾਏਗਾ, ਡੀਕੰਪੋਜ਼ ਹੋ ਜਾਏਗਾ, ਜਲਦੀ ਹੋ ਜਾਏਗਾ, ਠੀਕ ਹੈ ਜੀ। ਠੀਕ ਹੈ, ਔਰ ਜਦੋਂ ਤੁਸੀਂ ਜ਼ਮੀਨ ਦੀ ਤਿਆਰੀ ਕਰਦੇ ਹੋ, ਉਦੋਂ ਅਗਰ ਉਹਦੇ ਵਿੱਚ ਕੰਪੋਸਟ ਯੂਜ਼ ਕਰ ਲਓ, ਤੁਸੀਂ ਉਹਦੇ ਵਿੱਚ ਛਟਾ ਕਰਦੇ ਹੋ ਕੰਪੋਸਟ, ਤੇ ਉਹ ਬਿਹਤਰੀਨ ਖਾਦ ਆ ਤੁਹਾਡੇ ਕੋਲ, ਮਤਲਬ ਲੀਫ ਕੰਪੋਸਟ ਹੋ ਜਾਵੇ ਜਾਂ ਤੁਸੀਂ ਕੋਈ ਵੀ ਕੰਪੋਸਟ ਹੋ, ਠੀਕ, ਕੋਈ ਵੀ ਕੰਪੋਸਟ ਤੁਸੀਂ ਇਸਤੇਮਾਲ ਕਰ ਸਕਦੇ। ਅੱਛਾ ਜੀ, ਇੱਥੋਂ ਤੱਕ ਤਾਂ ਹੋ ਗਿਆ, ਮਤਲਬ ਜਗ੍ਹਾ ਦਾ ਵੀ ਪਤਾ ਲੱਗ ਗਿਆ ਜੀ, ਜ਼ਮੀਨ ਦਾ ਵੀ ਪਤਾ ਲੱਗ ਗਿਆ। ਜਿਹੜਾ ਹੁਣ ਪਪੀਤੇ ਦਾ ਪੌਦਾ ਹੈ ਜੀ ਮਲਿਕ ਸਾਹਿਬ ਜੀ, ਉਹਦਾ ਸੋਰਸ ਕੀ ਹੋਣਾ ਚਾਹੀਦਾ ਹੈ? ਬਾਜ਼ ਦੋਸਤ ਮਸ਼ਵਰਾ ਦਿੰਦੇ ਨੇ ਜੀ ਜਿਹੜੀ ਇਹਦੀ ਪਨੀਰੀ ਹੈ ਉਹ ਆਪ ਤਿਆਰ ਕਰੋ। ਕਈ ਕਹਿੰਦੇ ਨੇ ਕਿ ਜੀ ਤੁਸੀਂ ਬਣਾਇਆ ਬਣਾਇਆ ਜਿਹੜਾ ਪੌਦਾ ਹੈ ਨਾ ਜੀ, ਅਥੈਂਟਿਕ ਜਿਹੜਾ ਮੇਰੇ ਖਿਆਲ ਕੁਛ 7-8 ਇੰਚ ਦਾ ਹੁੰਦਾ, ਉਹ ਲੈ ਲਓ ਤੇ ਉਹ ਲਾਓ ਜੀ, ਤੇ ਉਹਦੇ ਬਾਰੇ ਦੱਸੋ ਕਿ ਤੁਹਾਡੀ ਇਹਦੇ ਬਾਰੇ ਕੀ ਰਾਏ ਜੀ। ਮੇਰੀ ਸਾਰੇ ਰਾਏ ਕਿ ਜਿਹੜਾ ਪੌਦਾ ਹੈ ਨਾ ਜੀ, ਅਗਰ ਉਹ ਤਿਆਰ ਕਰ ਸਕਦਾ ਹੈ, ਠੀਕ ਹੈ ਜੀ, ਤਾਂ ਫਿਰ ਤੋਂ ਅੱਛਾ ਕੁਆਲਿਟੀ ਵਾਲਾ ਜਿਹੜਾ ਬਿਹਤਰੀਨ ਬੀਜ ਹੈ ਉਹ ਲੈ ਕੇ ਖੁਦ ਪੌਦਾ ਤਿਆਰ ਕਰੇ, ਠੀਕ ਹੋ ਗਿਆ ਜੀ। ਅਗਰ ਉਹ ਨਹੀਂ ਪੌਦਾ ਤਿਆਰ ਕਰ ਸਕਦਾ, ਠੀਕ ਹੈ ਜੀ, ਤਾਂ ਫਿਰ ਜਿਹੜਾ ਪੌਦਾ ਤਿਆਰ ਸ਼ੁਦਾ ਉਹਦੇ ਵਾਸਤੇ ਜ਼ਿਆਦਾ ਬਿਹਤਰ ਹੈ। ਬਿਹਤਰ ਹੈ। ਅੱਛਾ, ਮੈਂ ਗੱਲ ਦੱਸਦਾ ਜਾਵਾਂ, ਜਿਹੜੇ ਵੈਸ ਭਾਈ ਨੇ ਇਹ ਜਿਹੜੀ ਫਸਲ ਲੱਗੀ ਹੈ, ਇਹਨਾਂ ਦਾ ਸੀਡ ਵੈਸ ਭਾਈ ਕੋਲ ਹੀ ਆਇਆ, ਇਹ ਸੀਡ ਡੀਲਰ ਨੇ ਅਥੈਂਟਿਕ ਸੀਡ ਤੁਹਾਨੂੰ ਬਾਹਰੋਂ ਮੰਗਾ ਕੇ ਦੇਣਗੇ। ਅੱਛਾ, ਤੁਸੀਂ ਸੀਡ ਲਿਆ ਸੀ ਜੀ? ਹਾਂਜੀ, ਪਨੀਰੀ ਆਪ ਤਿਆਰ ਕੀਤੀ ਜੀ? ਪਹਿਲੇ 15 ਸਾਲ ਤੋਂ ਤੇ ਨਾਲ ਫਾਰਮਿੰਗ ਕਰ ਰਹੇ ਆ। ਮਾਸ਼ਾਅੱਲਾ, ਤੁਹਾਡਾ ਤਾਂ ਫਿਰ ਬੜਾ ਵਸੀਹ ਤਜਰਬਾ ਜੀ ਇਹਦੇ ਚ। ਫਿਰ ਭਾਈ ਹੋਰਾਂ ਨਾਲ ਮੁਲਾਕਾਤ ਹੋਈ, ਇਹਨਾਂ ਤੋਂ ਸੀਡ ਲਿਆ, ਠੀਕ ਹੈ ਜੀ, ਇਹਨਾਂ ਦੀ ਰਹਿਨਮਾਈ ਨਾਲ ਅਸਾਂ ਨਰਸਰੀ ਤਿਆਰ ਕੀਤੀ, ਠੀਕ ਹੈ ਜੀ, ਬਹੁਤ ਮਾਸ਼ਾਅੱਲਾ ਮਿਆਰੀ ਸਾਡੇ ਜਿਹੜੇ ਨੇ ਪੌਦੇ ਤਿਆਰ ਹੋਏ, ਜਿਹੜੇ ਸਾਡੇ ਜੀ ਕਿਸਾਨ ਨੇ ਵੇਖਣ ਵਾਲੇ ਜੀ। ਮੈਂ ਤੁਹਾਨੂੰ ਕਲੀਅਰ ਦੇਵਾਂਗਾ ਕਿ ਤੁਸੀਂ ਜਰਾ ਥੋੜਾ ਜਿਹਾ ਪਨੀਰੀ ਤਿਆਰ ਕਰਨ ਦਾ ਤਰੀਕਾ ਦੱਸ ਦਵੋ, ਕਿ ਜਿਹੜਾ ਬੰਦਾ ਪਨੀਰੀ ਆਪ ਤਿਆਰ ਕਰਨਾ ਚਾਹੁੰਦਾ ਜੀ। ਜਿਹੜਾ ਬੰਦਾ ਆਪ ਪਨੀਰੀ ਤਿਆਰ ਕਰਨਾ ਚਾਹੀਦਾ, 4x5 ਦੀ ਥੈਲੀ ਹੋਣੀ ਜ਼ਰੂਰੀ ਹੈ, ਠੀਕ ਹੈ ਜੀ। ਹਾਂਜੀ, ਉਹਨੂੰ ਬਲ ਨਾਲ ਭਰ ਕੇ, ਠੀਕ ਹੈ ਜੀ, ਉਹਦੇ ਵਿੱਚ ਉਹਨੂੰ ਪਾਣੀ ਲਗਾ ਕੇ ਜਦੋਂ ਰੇਜ ਪਹੁੰਚ ਜਾਏ, ਠੀਕ ਹੈ ਜੀ, ਫਿਰ ਸੁਰਾਖ ਮਾਰ ਕੇ ਉਹਦੇ ਅੰਦਰ ਪੀਟ ਮੋਸਟ ਭਰ ਕੇ, ਠੀਕ ਹੈ, ਉਹਦੇ ਵਿੱਚ ਸੀਡ ਲਗਾਏ ਪੀਟ ਮੋਸਟ ਦੇ ਵਿੱਚ। ਹਾਂਜੀ, ਇਹਨੂੰ ਉਗਾਉਣ ਦਾ ਜਿਹੜਾ ਹੈ ਨਾ ਜੀ, ਇਹਦੇ ਪਾਣੀ ਦਾ ਤਰੀਕਾ, ਠੀਕ ਹੈ ਜੀ, ਇਹਨੂੰ ਫਿਰ ਉਤੋਂ ਪਾਣੀ ਲੈਣਾ ਪੈਂਦਾ ਟੈਂਕੀ ਨਾਲ, ਸ਼ਾਵਰ ਨਾਲ, ਠੀਕ ਹੈ ਜੀ, ਸ਼ਾਵਰ ਨਾਲ ਪਾਣੀ ਉਹਦੀ ਜ਼ਰੂਰਤ ਦੇ ਨਾਲ ਉਹਨੂੰ ਦੇਣਾ। ਜਦੋਂ ਉਹਨੂੰ ਮਲੂਮ ਹੋਵੇ ਜ਼ਿਮੀਦਾਰ ਨੂੰ ਕਿ ਹੁਣ ਪੌਦੇ ਨੂੰ ਪਾਣੀ ਦੀ ਜ਼ਰੂਰਤ ਹੈ, ਸੋਕਾ ਜਾਂ ਮਿੱਟੀ ਖੁਸ਼ਕ ਹੋ ਰਹੀ ਹੈ, ਫਿਰ ਉਹਨੂੰ ਨਮੀ ਦੇਣ ਵਾਸਤੇ ਉਹ ਪਾਣੀ ਉੱਪਰ ਲਗਾਉਂਦਾ ਰਹੇ। ਸ਼ਾਵਰ ਦੇਣਾ ਉਨੀ ਦੇਰ ਦੇਣਾ ਜਿੰਨੀ ਦੇਰ ਵੀ ਫੁੱਟ ਪੈਂਦਾ ਹੈ, ਜਾਂ ਫੁੱਟਣ ਤੋਂ ਬਾਅਦ ਵੀ ਸ਼ਾਵਰ ਹੀ ਦੇਣਾ? ਫੁੱਟਣ ਤੱਕ ਸ਼ਾਵਰ ਦੇਣਾ, ਫੁੱਟਣ ਦੀ ਜਦੋਂ ਉਹਦਾ ਮੂੰਹ ਨਿਕਲ ਆਵੇ ਸਾਨੂੰ, ਹਾਂਜੀ, ਜਦੋਂ ਕੰਪਲ ਨਜ਼ਰ ਆਣੀ ਸ਼ੁਰੂ ਹੋ ਜਾਵੇ, ਜਦੋਂ ਪੌਦਾ ਬਾਹਰ ਆ ਜਾਵੇ, ਠੀਕ ਹੈ ਜੀ, ਉਦੋਂ ਫਿਰ ਉਹਨੂੰ ਥੱਲੋਂ ਪਾਣੀ ਲਗਾਓ, ਥੱਲੋਂ ਪਾਣੀ ਪਹਿਲੇ ਵੀ ਥੱਲੇ ਲਗਾਉਣਾ ਪਾਣੀ, ਮਤਲਬ ਥੈਲੀ ਨੂੰ ਤਾਂ ਗਿੱਲਾ ਕਰਨਾ ਹੈ, ਸ਼ਾਵਰ ਵਾਲਾ ਪਾਣੀ ਥੱਲੇ ਤੱਕ ਨਹੀਂ ਜਾਂਦਾ, ਉਹ ਤਾਂ ਜਿਹੜਾ ਪੀਟ ਮੋਸਾ ਆਪਾਂ ਪਾਵਾਂਗੇ, ਹਾਂਜੀ, ਉਹਨੂੰ ਹੀ ਨਮੀ ਦੇਵੇ, ਉਹਨੂੰ ਹੀ ਨਮੀ ਦੇ। ਸ਼ਾਵਰ ਉੱਤੋਂ ਕਰਨ ਦਾ ਮਕਸਦ ਇਹ ਹੁੰਦਾ ਕਿ ਜਿਹੜੀ ਉੱਪਰ ਪੀਟ ਮੋਸ ਹੈ ਨਾ, ਉਹ ਜਲਦ ਖੁਸ਼ਕ ਹੋ ਜਾਂਦਾ, ਹਾਂਜੀ, ਉਹਦੀ ਨਮੀ ਬਰਕਰਾਰ ਰਹੇ, ਜਦੋਂ ਉਹਦੀ ਨਮੀ ਬਰਕਰਾਰ ਰਹੇਗੀ ਸੀਡ ਜਲਦੀ ਸਪੋਟਿੰਗ ਕਰ ਜਾਏਗਾ। ਅੱਛਾ ਮਲਿਕ ਸਾਹਿਬ, ਜਿੱਥੇ ਬੀਜ ਲੈਣਾ ਉੱਥੇ ਕੋਈ ਗ੍ਰੀਨ ਕਰਨਾ ਹੈ ਉਹਨੂੰ ਜਾਂ ਇਹ ਕਰਨਾ ਹੈ? ਉਹਦੇ ਬਾਰੇ ਮੈਂ ਤੁਹਾਨੂੰ ਗਾਈਡ ਕਰ ਦਵਾਂ, ਆਪਣੇ ਫਾਰਮਰ ਦੋਸਤਾਂ ਨੂੰ ਵੀ ਗਾਈਡ ਕਰ ਦਵਾਂ ਕਿ ਨਰਸਰੀ ਸਰਦੀ ਵਾਲੀ ਔਰ ਗਰਮੀ ਵਾਲੀ ਡਿਫਰੈਂਟ ਹੁੰਦੀ ਹੈ। ਅੱਛਾ, ਮਤਲਬ ਦੋ ਟਾਈਮ ਲੱਗਦੀ ਹੈ, ਬੜਾ ਮੇਨ ਸਵਾਲ ਤੁਸੀਂ ਚੁੱਕਿਆ ਹੈ, ਗਰਮੀ ਚ ਵੀ ਲੱਗਦੀ ਹੈ ਔਰ ਸਰਦੀ ਚ ਵੀ ਲੱਗਦੀ, ਦੋ ਸੀਜ਼ਨ ਹੈ ਇਹਦੇ, ਦੋਨਾਂ ਸੀਜ਼ਨ ਚ ਨਰਸਰੀ ਤਿਆਰ ਕਰਨ ਦਾ ਡਿਫਰੈਂਟ ਤਰੀਕਾ ਹੈਗਾ, ਠੀਕ ਹੈ ਜੀ। ਸਰਦੀ ਚ ਅਸੀਂ ਧੁੱਪ ਚ ਲਗਾਉਣੀ ਹੈ ਨਰਸਰੀ ਆਪਣੀ, ਉਹ ਮੌਸਮ ਕਿਹੜਾ ਹੁੰਦਾ, ਇਹ ਮਹੀਨਾ ਕਿਹੜਾ ਜੀ ਸਰਦੀ ਵਾਲਾ? ਦਸੰਬਰ ਤੋਂ।
ਦਸੰਬਰ ਦੇ ਵਿੱਚ ਜਿਹੜੀ ਹੁੰਦੀ ਹੈ ਉਹ ਤੁਸੀਂ ਜਨਵਰੀ ਤੱਕ ਜਿਹੜੀ ਲਗਾਉਣੀ ਹੈ ਉਹ ਧੁੱਪ ਚ ਲਗਾਉਣੀ, ਅਸੀਂ ਧੁੱਪ ਚ ਲਗਾਉਣੀ, ਠੀਕ ਹੈ ਜੀ। ਦੂਸਰਾ ਸੀਜ਼ਨ ਔਰ ਉਹਦੇ ਉੱਤੇ ਅਸੀਂ ਸ਼ਾਪਰ ਪਾਉਣਾ ਹੈ। ਦੂਸਰਾ ਸੀਜ਼ਨ ਜਿਹੜਾ ਹੈਗਾ ਸਾਡਾ ਅਗਸਤ ਸਤੰਬਰ ਤੋਂ ਲਾ ਕੇ ਨਵੰਬਰ ਤੱਕ, ਤੇ ਉਸ ਤੋਂ ਫਰਵਰੀ 15 ਫਰਵਰੀ ਤੋਂ ਬਾਅਦ ਅੱਗੇ ਮਾਰਚ ਅਪ੍ਰੈਲ ਮਈ ਤੱਕ, ਠੀਕ ਹੈ ਜੀ। ਇਹ ਸਾਰੀ ਪਨੀਰੀ ਜਿਹੜੀ ਲੱਗਣੀ ਹੈ, ਲੱਗਣੀ ਇਹ ਵੀ ਧੁੱਪ ਦੇ ਵਿੱਚ ਆ, ਮਗਰ ਇਹ ਗ੍ਰੀਨ ਜਾਲੀ ਜਾਂ ਬਲੈਕ ਜਾਲੀ ਦੇ ਜਾਲੀ ਇਹਦੇ ਤੇ ਸ਼ਾਪਰ ਨਹੀਂ ਲਾਣਾ, ਸ਼ਾਪਰ ਨਹੀਂ, ਠੀਕ ਹੈ। ਅੱਛਾ ਹੁਣ ਇੱਥੇ ਇੱਕ ਸਵਾਲ ਆਏਗਾ ਜੀ, ਜਿਹੜੀ ਆਪਾਂ ਲਾਣੀ ਹੈ ਦਸੰਬਰ ਤੇ ਜਨਵਰੀ ਦੇ ਵਿੱਚ, ਉਹਦੇ ਵਿੱਚ ਜਿਹੜਾ ਅਸੀਂ ਸ਼ਾਪਰ ਪਾਵਾਂਗੇ ਉਹ ਫਿਰ ਸ਼ਾਵਰ ਕਿਵੇਂ ਕਰਾਂਗੇ? ਉਹਨੂੰ ਸ਼ਾਪਰ ਉਤਾਰ ਕੇ ਸ਼ਾਵਰ ਕਰਕੇ ਫਿਰ ਸ਼ਾਪਰ ਦੇ ਦੋ, ਮਤਲਬ ਜਿਹੜੀ ਲੋ ਟਨਲ ਚ ਪਨੀਰੀ ਲੱਗਦੀ ਹੈ ਉਹਦਾ ਇੱਕ ਸਾਈਡ ਤੋਂ ਜਦੋਂ ਦੇਖਣਾ ਟੈਂਪਰੇਚਰ ਤੁਹਾਡਾ ਨਾਰਮਲ ਆ, ਨਾ ਜ਼ਿਆਦਾ ਸਰਦੀ ਹੋਵੇ ਨਾ ਗਰਮੀ ਹੋਵੇ, ਉਦੋਂ ਇੱਕ ਸਾਈਡ ਤੋਂ ਸ਼ਾਪਰ ਚੁੱਕ ਕੇ ਉਹਨੂੰ ਸ਼ਾਵਰ ਕਰਕੇ ਸ਼ਾਪਰ ਨੂੰ ਬੰਦ ਬੰਦ ਕਰ ਦੋ। ਪੌਦਾ ਕਿੰਨੀ ਦੇਰ ਬਾਅਦ ਤਿਆਰ ਹੋ ਜਾਂਦਾ ਜੀ ਨਰਸਰੀ ਦਾ? ਪੌਦਾ ਜੀ 40 ਦਿਨ ਵਿੱਚ ਤਿਆਰ ਹੋ ਜਾਂਦਾ। 40 ਦਿਨ ਦੇ ਵਿੱਚ ਇਸ ਕਾਬਲ ਹੋ ਜਾਂਦਾ ਕਿ ਤੁਸੀਂ ਉਹਨੂੰ ਜ਼ਮੀਨ ਦੇ ਵਿੱਚ ਸ਼ਿਫਟ ਕਰ ਲਓ? ਹਾਂ ਜੀ, ਸ਼ਿਫਟ ਕਰ ਸਕਦੇ। ਉਹਦੇ ਵਿੱਚ ਵੀ ਗਰਮੀ ਵਾਲਾ ਜਿਹੜਾ ਪੌਦਾ ਆ ਉਹ 40 ਦਿਨ ਚ, 35 ਤੋਂ 40 ਦਿਨ ਚ ਤਿਆਰ ਹੋ ਜਾਂਦਾ। ਜਿਹੜਾ ਸਰਦੀ ਵਾਲਾ ਦਸੰਬਰ ਵਾਲਾ ਅਸੀਂ ਲਗਾਉਂਦੇ ਆ ਉਹ 60 ਤੇ ਤਕਰੀਬਨ 40 ਤੋਂ 60 ਦੇ ਲੈ 40 ਤੋਂ 60 ਦੇ ਅੰਦਰ, ਠੀਕ ਹੋ ਗਿਆ ਜੀ। ਲੋ ਜੀ ਇੱਥੇ ਤੱਕ ਆਪਣੇ ਪੌਦੇ ਵੀ ਤਿਆਰ ਹੋ ਗਏ, ਹੁਣ ਅੱਗੇ ਆ ਗਿਆ ਜੀ ਜ਼ਮੀਨ ਦੇ ਵਿੱਚ ਸ਼ਿਫਟ ਕਰਨਾ। ਸ਼ਿਫਟ ਕਰਨ ਤੋਂ ਪਹਿਲਾਂ ਜਿਹੜੀ ਆਪਾਂ ਥੋੜੀ ਜ਼ਮੀਨ ਦੀ ਤਿਆਰੀ ਦੇ ਮਤਲਬ ਗੱਲ ਕੀਤੀ ਸੀ, ਉਹਦੇ ਨਾਲ ਅਸੀਂ ਥੋੜਾ ਜਿਹਾ ਵਾਪਸ ਆਵਾਂਗੇ। ਅੱਛਾ ਜੀ, ਸਾਡੀ ਜ਼ਮੀਨ ਡਿਸਇਨਫੈਕਟ ਹੋ ਗਈ ਜੀ, ਠੀਕ ਹੈ ਜੀ। ਜਿਹੜਾ ਆਪਾਂ ਗ੍ਰੀਨ ਮੈਨੂਰਿੰਗ ਕੀਤੀ ਉਹ ਸਾਰਾ ਹੋ ਗਿਆ, ਉਹਦੇ ਵਿੱਚ ਤੁਸੀਂ ਫੰਜੀਸਾਈਡ ਵੀ ਜਿਹੜੀ ਆ ਫਲੱਡ ਕਰ ਸਕਦੇ ਹੋ, ਨੀਲਾ ਥੋਥਾ ਪਹਿਲੇ ਫਲੱਡ ਕਰ ਦੇਣਾ ਤੁਸੀਂ, ਤਾਂ ਕਿ ਉਹਨਾਂ ਵਾਇਰਸ ਚੂਨਾ ਫਲੱਡ ਚੂਨਾ ਵੀ ਫਲੱਡ ਕਰ ਸਕਦੇ, ਠੀਕ ਹੋ ਗਿਆ ਜੀ। ਸਾਡੀ ਪਨੀਰੀ ਵੀ ਜਿੰਨਾ ਤਿਆਰ ਹੋ ਗਈ ਜੀ, ਸਾਡੀ ਜ਼ਮੀਨ ਵੀ ਡਿਸਇਨਫੈਕਟ ਹੋ ਗਈ। ਹੁਣ ਅੱਗੇ ਅਸੀਂ ਪੌਦੇ ਲਾਣੇ ਨੇ, ਉਹਦੇ ਤੋਂ ਪਹਿਲਾਂ ਜਿਹੜੀ ਅਸੀਂ ਜ਼ਮੀਨ ਦੀ ਤਿਆਰੀ ਕਰਨੀ ਹੈ ਉਹਦੇ ਵਿੱਚ ਕੋਈ ਖਾਦ ਦਾ ਇਸਤੇਮਾਲ? ਜੀ ਜ਼ਰੂਰ, ਖਾਦ ਹੈ DAP, ਠੀਕ ਹੈ ਜੀ, NOP ਪੋਟਾਸ਼, ਠੀਕ ਹੈ, ਬੋਰਾਨ, ਹਾਂਜੀ, ਜ਼ਿੰਕ ਸਲਫੇਟ, ਜ਼ਿੰਕ ਸਲਫੇਟ। ਇਹਦੇ ਕੋਈ ਪਰਸੈਂਟੇਜ ਹੈ ਜਾਂ ਜਿਹੜਾ ਮਿਲ ਜਾਵੇ? ਹਾਂਜੀ, ਜਿਹੜੀ ਅੱਛੀ ਕੰਪਨੀ ਦੀ ਅੱਛੀ ਸਵਾਲ ਕਰਨੇ ਵੀ ਜਿਹੜਾ ਬਾਰਿਸ਼ਾਂ ਜ਼ਿਆਦਾ ਹੁੰਦੀਆਂ ਨੇ ਤੇ ਉਹਦਾ ਕੀ ਕਰਨਾ, ਉਹ ਅੱਗੇ ਜਾ ਕੇ ਅਸੀਂ ਸਵਾਲ ਕਰਨੇ। ਅੱਛਾ ਸਰ, ਇਸੋ ਤੀਕਰ ਮਾਮਲਾ ਤਿਆਰ ਹੋ ਗਿਆ, ਹੁਣ ਜਿਹੜੇ ਅਸੀਂ ਬੈੱਡ ਬਣਾਉਣੇ ਨੇ ਜੀ ਜੀ ਜਾਂ ਖੇਣਾ ਬਣਾਉਣੀਆਂ ਨੇ ਜੀ ਜੀ, ਉਹ ਕਿੰਨੇ ਫਾਸਲੇ ਤੇ ਬਣਨੀਆਂ ਨੇ ਜੀ ਜੀ, ਉਹ ਦੱਸੋ ਜੀ ਪਹਿਲਾਂ। ਇਹ ਸਰ 5x10 ਜਾਂ 9 ਫੁੱਟ ਜਿਵੇਂ ਹੁਣ ਇਹ, ਹਾਂਜੀ ਆਹ 5, ਇਹ ਜੀ 5 ਪੌਦੇ, ਨਹੀਂ ਇਹ ਤਾਂ ਪੌਦੇ ਦਾ ਫਾਸਲਾ ਹੋ ਗਿਆ ਨਹੀਂ, ਲੈਂਡ ਟੂ ਲੈਂਡ ਜਿਹੜਾ ਨਾ ਜੀ, ਇਹ ਜੀ ਬੈਸਟ ਜਿਹੜਾ ਹੈ ਨਾ ਜੀ, ਇਹ 9 ਤੋਂ 8 ਫੁੱਟ 9 ਤੋਂ 10 ਫੁੱਟ ਲੈਣ ਤੋਂ ਲੈਣ ਦਾ, ਇਹ ਕਿੰਨਾ ਜੀ? ਇਹ ਜ਼ਿਆਦਾ, ਇਹ ਅਸੀਂ ਤਰਬੂਜ਼ ਲਗਾਇਆ ਸੀ। ਅੱਛਾ, ਤੇ ਤਰਬੂਜ਼ ਇਹ ਚ ਮਲਟੀ ਕ੍ਰਾਫਟਸ ਕੀਤਾ ਪਪੀਤਾ, ਠੀਕ ਹੈ, ਉਹ ਵੀ ਅੱਗੇ ਜਾ ਕੇ ਆਪਾਂ ਗੱਲ ਕਰਨੀ ਹੈ ਜੀ। ਬੈੱਡ ਜਿਹੜਾ ਬਣਾਉਣਾ ਹੈ ਜੀ ਜੀ, ਉਹਦਾ ਸਾਈਜ਼ ਕੀ ਹੋਣਾ ਚਾਹੀਦਾ? ਬੈੱਡ ਜੀ 3 ਫੁੱਟ ਦਾ, 2.5 ਤੋਂ 3 ਫੁੱਟ ਦਾ ਬੈੱਡ ਹੋਣਾ ਚਾਹੀਦਾ, ਠੀਕ ਹੈ ਜੀ, ਐਵੇਂ ਹੈ ਸਭ ਜੀ, ਬਿਲਕੁਲ ਇਸੇ 2.5 ਤੋਂ 3 ਫੁੱਟ ਦਾ ਬੈੱਡ ਹੋਣਾ ਚਾਹੀਦਾ ਜੀ। ਉਹਦੇ ਦਰਮਿਆਨ ਚ ਲਾਣਾ ਜਾਂ ਬੰਨੇ ਤੇ ਲਾਣਾ? ਜਿਹੜਾ ਬੈਸਟ ਹੈ ਨਾ ਜੀ ਤਰੀਕਾ, ਹਾਂਜੀ, ਪੌਦਾ ਸੈਂਟਰ ਵਿੱਚ ਲਗਾਓ, ਠੀਕ ਹੈ ਜੀ, ਇੱਕ ਸਾਈਡ ਤੋਂ ਉਹਨੂੰ ਜਿਹੜਾ ਹੈ, ਹਾਂਜੀ, ਪਾਣੀ ਨੂੰ ਰਸਤਾ ਦੇ ਦਿਓ, ਪਾਣੀ ਨੂੰ ਥੋੜਾ ਜਿਹਾ ਰਸਤਾ ਦੇ ਦਿਓ, ਪਾਣੀ ਇੱਕ ਸਾਈਡ ਦਾ, ਦੋਨਾਂ ਦਾ ਨਹੀਂ, ਦੋਨਾਂ ਦਾ ਨਹੀਂ, ਕਿ ਪੌਦੇ ਨੂੰ ਸਿਰਫ ਨਾ ਰੇਜ ਮਿਲੇ, ਪਾਣੀ ਜੜ ਤੱਕ ਨਾ ਪਹੁੰਚੇ, ਠੀਕ ਹੈ। ਇਹ ਜ਼ਰਾ ਥੋੜਾ ਜਿਹਾ ਕੈਮਰਾਮੈਨ ਥੋੜਾ ਜਿਹਾ ਵਿਖਾਓ ਕਿ ਇਹ ਪਾਣੀ ਜਿਹੜਾ ਨਾ ਇੱਕ ਸਾਈਡ ਤੇ ਲੱਗਾ ਹੈ ਜੀ ਜੀ, ਠੀਕ ਹੈ ਜੀ, ਬਸ ਠੀਕ ਹੈ। ਅੱਛਾ, ਡਬਲ ਚੈਨਲ ਬੈੱਡ ਹੋਣਾ ਚਾਹੀਦਾ, ਡਬਲ ਚੈਨਲ ਤੋਂ ਮਰਾਦ ਜੀ ਦੋਨਾਂ ਸਾਈਡਾਂ ਤੋਂ, ਦੋਨਾਂ ਸਾਈਡਾਂ, ਠੀਕ ਹੈ ਜੀ, ਦੋਨਾਂ ਸਾਈਡਾਂ ਤੋਂ ਇਹਨੂੰ ਪਾਣੀ ਲੱਗਣਾ ਚਾਹੀਦਾ, ਠੀਕ ਹੈ, 2.5 ਤੋਂ 3 ਫੁੱਟ ਦਾ ਬੈੱਡ ਹੋਣਾ ਜ਼ਰੂਰੀ ਹੈ, ਠੀਕ ਹੈ ਜੀ, ਸੈਂਟਰ ਵਿੱਚ ਪੌਦਾ ਲੱਗੇ, ਠੀਕ ਹੈ ਜੀ, ਪੌਦੇ ਨੂੰ ਸਾਹਮਣੇ ਮਿੱਟੀ ਨਿਕਾਲ ਦਿਓ ਕਿਉਂਕਿ ਉਹ ਪਾਣੀ ਜਿਹੜਾ ਉਸ ਖਾਲੀ ਦੇ ਵਿੱਚ
पौधे तक रेज पहुंचे, ठीक हो गया। फिर जिवें जिवें पौधा बड़ा हो उसे तरह नाल नाल मिट्टी लगाई जाओ, फिर बेड मुकम्मल कर दे, ठीक हो गया। डबल दोनों साइडां तो पानी लगे, तीन फुट का जरा फुट का बेड होना पौधे तक रेज नहीं पहुंचता, उस वास्ते एक साइड तो मिट्टी निकाल देनी, ठीक हो गया। ਜਾਕੇ ਪੌਦੇ ਦੇ ਜੜਾਂ ਤੇ ਪਾਣੀ ਜਾਵੇ ਸਰ, ਪਾਣੀ ਭਾਈ ਦਾ ਕਹਿਣ ਦਾ ਮਤਲਬ ਹੈ ਕਿ ਖਾਲੀ ਅਸੀਂ ਦੋਨਾਂ ਸਾਈਡ ਤੇ ਹੀ ਦੇਣੀ ਹੈ, ਖਾਲੀ ਦੋਵਾਂ ਸਾਈਡਾਂ ਤੇ ਹੀ ਬੰਨੀ, ਦੋਨਾਂ ਸਾਈਡ ਤੇ ਹੀ ਲਗਾਉਣਾ ਹੈ, ਠੀਕ ਹੈ ਜੀ। ਮਗਰ ਜਿਹੜੀ ਪੌਦੇ ਨੂੰ ਰੇਸ ਦੇਣੀ ਹੈ ਨਾ ਤਾਂ ਕਿ ਪਾਣੀ ਉੱਥੇ ਤੱਕ ਪਹੁੰਚ ਜਾਵੇ, ਉਹ ਅਸੀਂ ਇੱਕ ਸਾਈਡ ਤੋਂ ਕਰਨਾ, ਠੀਕ ਹੋ ਗਿਆ, ਤਾਂ ਕਿ ਇੱਕ ਸਾਈਡ ਤੋਂ ਪਾਣੀ ਉਹਨੂੰ ਲੱਗਦਾ ਰਹੇ, ਦੂਸਰੀ ਸਾਈਡ ਤੋਂ ਜੜ ਉਹਦੀ ਆ ਉਹ ਖੁਦ ਗਰੋਥ ਕਰਕੇ ਪਾਣੀ ਤੱਕ ਉਹਨੇ ਚਲਾ ਜਾਏ, ਠੀਕ ਹੋ ਗਿਆ ਜੀ। ਅੱਛਾ ਜੀ, ਇਥੋਂ ਤੱਕ ਸਾਡੀਆਂ ਬੰਨੇ ਵੀ ਸਾਡੇ ਬਣ ਗਏ, ਹੁਣ ਅਸੀਂ ਲੈਣਾ ਪੌਦਾ, ਉਹਨਾਂ ਤੁਸੀਂ ਫਾਸਲਾ ਦੱਸਿਆ ਜੀ, ਪੌਦੇ ਤੋਂ ਪੌਦਾ ਕਿੰਨਾ ਜੀ? 5 ਫੁੱਟ। 5 ਫੁੱਟ ਤੇ ਲੈਣ ਤੋਂ ਲੈਣ 10 फुट ये बेस्ट फासला है। अगर इंटरक्रॉपिंग करनी है जी, ताकि ट्रैक्टर ट्रूक्टर चल जाए, हाँ जी जी, जो तो ट्रैक्टर चलावांगे उनमें जड़ा नुकसान तो नहीं होता जी? नहीं, वो अगर छोटे प्लांट है, अगर 2-3 फुट तक प्लांट है ना, तो फिर कोई मसला नहीं होता, ठीक हो गया। उस तो जो तो बड़े प्लांट हो जाते हैं फिर उसे चलाने का फायदा ही है, फिर कोई मसला नहीं। अच्छा, इंटरक्रॉपिंग के मतलब थोड़ा ये दस देवो कि इंटरक्रॉपिंग जी होती है वो पपीते करनी चाहिए या नहीं करनी चाहिए? वो अगर तुसी दिसंबर वाला लगा रहे हो, सितंबर अक्टूबर नवंबर से लगा रहे हो तो इंटरक्रॉपिंग कर लो, तो उदे ना अक्सर लोग सोचते ने कि फर्क पै जांदा फ्रूटिंग ते। जाफर भाई सामने खड़े ने, इन्होंने माशाल्लाह इंटरक्रॉपिंग की थी तरबूज दी, तरबूज और इन्होंने 25 दिसंबर नु यह लगाया सीगा, शिफ्ट कीता नाल, इन्होंने तरबूज शिफ्ट कीता और मई तक इन्होंने फ्रूट लिया। ਜਾਫਰ ਭਾਈ ਕਿਦੋਂ ਤੱਕ ਲਿਆ? ਹਾਂਜੀ ਮਈ ਦੀ ਐਂਡ ਤੱਕ, ਮਈ ਐਂਡ ਤੱਕ ਇਹਨਾਂ, ਹਾਂਜੀ। ਤੇ ਤੁਸੀਂ ਇਹ ਮਤਲਬ ਹੱਦੇ ਮਈ ਨਹੀਂ? ਮਈ ਹੱਦ ਨਹੀਂ, ਅਸੀਂ ਬਸ ਤਰਬੂਜ ਨੂੰ ਮਾਸ਼ਾਅੱਲਾ ਫਰੂਟ ਅੱਛਾ ਸੀ, ਠੀਕ ਹੈ ਜੀ, ਅਸੀਂ ਉਹਦੀ ਇੰਤਜ਼ਾਰ ਵਿੱਚ ਨਾ ਮਈ ਤੱਕ ਚਲੇ ਗਏ, ਠੀਕ ਹੋ ਗਿਆ। ਮਤਲਬ ਬੈਸਟ ਕਹਿੰਦੇ ਆ ਕਿ ਟਾਈਮ ਜਿਹੜਾ ਹੈ ਨਾ ਉਹ ਜੂਨ ਦਾ ਮਿਲ ਕਰ ਜਾਂਦਾ, ਉਹ ਨਹੀਂ ਉਹ ਹੈਗਾ ਅਸੀਂ April ਤੱਕ ਬਸ, April ਮਈ ਚ ਨਹੀਂ ਜਾਂਦੇ, ਨਹੀਂ April ਚ ਖਤਮ ਕਰ ਦਿੰਦੇ, April ਚ ਜਿਹੜਾ ਹੈ ਨਾ ਉਹ ਖਤਮ, ਜਿੰਨੀ ਜਲਦੀ ਹੋ ਸਕਦਾ ਜਦੋਂ ਅਸੀਂ ਸਾਡਾ ਟਨਲ ਵਾਲਾ ਸੀਜ਼ਨ ਖਤਮ ਹੁੰਦਾ, ਉਸ ਤੋਂ ਬਾਅਦ ਇੰਟਰ ਕ੍ਰੋਪਿੰਗ ਜਿੰਨੀ ਜਲਦੀ ਸਾਡੀ ਹੋ ਸਕਦੀ ਹੈ March-April ਤੱਕ ਉਹਨੂੰ ਖਤਮ ਕਰ। ਅੱਛਾ ਜੀ, ਅੱਗੇ ਹੁਣ ਆਪਣਾ ਸਵਾਲ ਆ ਗਿਆ ਜੀ ਪੌਦੇ ਸ਼ਿਫਟ ਕਰਨ ਦਾ, ਜੀ ਜਿਹੜਾ ਅਸੀਂ ਪੌਦਾ ਜ਼ਮੀਨ ਸ਼ਿਫਟ ਕਰਨਾ ਹੈ, ਉਹ ਜਿਹੜੀ ਹੈਗੀ ਹੈ ਜ਼ਮੀਨ ਪੱਕੀ, ਉਹਦੇ ਵਿੱਚ ਤਾਂ ਆਪਾਂ 3x3 ਦਾ ਬਣਾਉਂਦੇ ਹਾਂ, ਜਿਹੜੀ ਜ਼ਮੀਨ ਸਹੀ ਹੈ ਮੇਰਾ ਹੈ ਜੀ ਜੀ, ਉਹਦੇ ਵਿੱਚ ਕੀ ਤਰੀਕਾ ਕਰ ਰਹੇ? ਉਹਦੇ ਵਿੱਚ ਵੀ ਇਹੀ ਫੋਲੋ ਕਰਦੇ ਹੋ ਜਾਂ? ਨਹੀਂ, ਉਹਦੇ ਵਿੱਚ ਅਸੀਂ ਨਾਰਮਲ ਖੱਡੇ ਮਾਰੀ ਦੇ ਨੇ, ਮਤਲਬ ਥੈਲੀ ਦੇ ਮੁਤਾਬਕ ਫੁੱਟ ਬਾਈ ਫੁੱਟ ਦਾ ਖੱਡਾ, ਫੁੱਟ ਬਾਈ ਫੁੱਟ ਦਾ ਉਹ ਖੱਡਾ ਮਾਰ ਲਈਦਾ, ਠੀਕ ਹੈ, ਮਾਰ ਕੇ ਤੇ ਉਹਦੇ ਵਿੱਚ ਪਾਣੀ ਲਗਾ ਕੇ ਤੇ ਉਹਦੇ ਵਿੱਚ ਸ਼ਿਫਟ ਕਰੀਦਾ। ਅਕਸਰ ਲੋਕ ਗਲਤੀ ਕਰਦੇ ਨੇ ਇੱਥੇ ਕਿ ਜਦੋਂ ਸ਼ਿਫਟ ਕਰਦੇ ਨੇ ਉਦੋਂ ਉਹਨੂੰ ਪਾਣੀ ਨਹੀਂ ਲਗਾਉਂਦੇ, ਪੌਦਾ ਸ਼ਿਫਟ ਕਰ ਦਿੰਦੇ ਨੇ, ਮਿੱਟੀ ਖੁਸ਼ਕ ਹੁੰਦੀ ਹੈ, ਉਹ ਥੈਲੀ ਦੀ ਚੂਸ ਲੈਂਦੀ ਹੈ, ਉਹ ਜੜ ਕੱਟੀ ਹੋ ਜਾਂਦੀ, ਪੌਦਾ ਇਕੱਠਾ ਹੋ ਜਾਂਦਾ, ਉਹਦਾ ਡੈਡ ਹੋ ਜਾਂਦਾ। ਤੋ ਇਹ ਮਾਰ ਕੇ ਉਹਨਾਂ ਨੂੰ ਭਰ ਦੋ, ਉਹਨਾਂ ਨੂੰ ਪਾਣੀ ਲਗਾ, ਦੂਸਰੇ ਜਾਂ ਉਸੇ ਦਿਨ ਜਾਂ ਦੂਸਰੇ ਦਿਨ ਵੀ ਤੁਸੀਂ ਉਸੇ ਦਿਨ, ਮਤਲਬ ਵੀ ਆਪਾਂ ਸਵੇਰ ਜਾਂ ਟਾਈਮ ਪਾ ਲਵੇ, ਸਵੇਰ ਟਾਈਮ ਪਾਣੀ ਪਾ ਕੇ ਤੇ ਸੈਕਿੰਡ ਟਾਈਮ, ਬਸ ਜਦੋਂ ਜਿਹੜਾ ਸੋਹਣਾ ਟਾਈਮ ਹੈ ਪੌਦੇ ਲਾਉਣ ਦਾ, ਜੀ ਜੀ, ਮੇਰਾ ਖਿਆਲ ਹੈ ਕੋਈ ਬੈਸਟ ਟਾਈਮ ਜ਼ੋਹਰ ਤੋਂ ਬਾਅਦ, ਜ਼ੋਹਰ 3-4 ਵਜੇ ਤੋਂ ਸ਼ੁਰੂ ਕਰ ਦਿਓ, ਟੀਚਰ ਦੇਖ ਕੇ ਤੁਸੀਂ ਸਟਾਰਟ ਕਰ, ਠੀਕ ਹੋ ਗਿਆ ਜੀ। ਲੋ ਜੀ, ਸਾਡੇ ਪੌਦੇ ਵੀ ਲੱਗ ਗਏ, ਔਰ ਪੌਦੇ ਸ਼ਿਫਟ ਕਰਨ ਤੋਂ ਬਾਅਦ ਇਹ ਨਹੀਂ ਕਿ ਅਸੀਂ ਉੱਤੋਂ ਵਿੱਚ ਪਾਣੀ ਪਾਤਾ ਤੇ ਬਾਅਦ ਚ ਅਸੀਂ ਪਾਣੀ ਨਹੀਂ ਲਗਾਉਂਦੇ, ਨਹੀਂ ਮੈਂ ਉਹੀ ਉਧਰ ਉਧਰ ਹੀ ਆ ਲਗਾ ਜੀ, ਪੌਦੇ ਸ਼ਿਫਟ ਕਰਨ ਤੋਂ ਫੌਰਨ ਬਾਅਦ ਪਾਣੀ, ਅਜਾ ਜੀ ਪੌਦੇ ਸਾਡੇ ਸਾਰੇ ਸ਼ਿਫਟ ਹੋ ਗਏ ਜੀ, ਪਹਿਲਾ ਪਾਣੀ ਜਿਹੜਾ ਅਸੀਂ ਲਾਣਾ ਹੈ ਜੀ, ਉਹ ਸਾਦਾ ਪਾਣੀ ਲਾਵਾਂਗੇ, ਫੋਕਾ ਲਾਵਾਂਗੇ ਜਾਂ ਉਹਦੇ ਵਿੱਚ ਕੋਈ ਫਰਟੀਲਾਈਜ਼ਰ ਦੇਣਾ ਹੈ? ਸਾਦਾ ਸਾਦਾ ਪਾਣੀ, ਸਾਦਾ ਪਾਣੀ। ਦੂਸਰਾ ਪਾਣੀ ਕਿੰਨੀ ਦੇਰ ਬਾਅਦ ਲੱਗੇਗਾ ਜੀ? ਜਦੋਂ ਵੀ ਪੌਦੇ ਨੇ ਪਾਣੀ ਮੰਗਿਆ, ਜਦੋਂ ਖੁਸ਼ਕ ਹੋ ਕੇ ਪਾਣੀ ਦਾ ਬੜਾ ਸੈਂਸਿਟਿਵ ਹੈ, ਕਿਉਂਕਿ ਜ਼ਰੂਰਤ ਟੈਂਪਰੇਚਰ ਨੂੰ ਦੇਖ ਕੇ ਆਪਣੀ ਜ਼ਮੀਨ ਦੀ ਵੱਤਰ ਦੇਖਦੇ ਹੋਏ ਅਸੀਂ ਦੂਸਰਾ ਪਾਣੀ ਲਗਾਉਣਾ, ਉਹਨੂੰ ਖੁਸ਼ਕੀ ਨਹੀਂ ਆਉਣ ਦੇਣੀ 3 ਪਾਣੀ ਤੱਕ, ਪਹਿਲੇ 3 ਪਾਣੀ ਖੁਸ਼ਕੀ ਨਾਲ ਵੱਤਰ ਲਵੇ ਜ਼ਮੀਨ ਦੇ, ਵੱਤਰ ਲਵੇ ਪੌਦੇ ਨੂੰ ਤਾਂ ਕਿ ਪੌਦਾ ਜੜ ਜ਼ਮੀਨ ਦੇ ਨਾਲ ਮੈਚ ਕਰੇ, ਵੱਤਰ ਨਜ਼ਰ ਆਵੇ ਉਤੋਂ, ਬਿਲਕੁਲ ਵੱਤਰ ਨਜ਼ਰ ਆਵੇ, ਇਹ ਨਹੀਂ ਕਿ ਮਾੜੇ ਕਈ ਮਾਰੀ, ਉਹ ਨਹੀਂ, ਉਹ ਨਹੀਂ, ਖੁਸ਼ਕ ਨਜ਼ਰ ਆਵੇ ਉਤੋਂ, ਵੱਤਰ ਨਜ਼ਰ ਆ ਜੀ, ਤਾਰ ਵੱਤਰ ਨਜ਼ਰ ਆਣਾ ਚਾਹੀਦਾ, ਠੀਕ ਹੋ ਗਿਆ ਜੀ। ਅੱਛਾ ਜੀ, ਇਹ ਪੌਦੇ ਦੀ ਲਾਈਫ ਕਿੰਨੀ ਹੈ? ਇਹ ਸਰ 2 ਸਾਲ ਤੱਕ ਇਹ ਜਿਹੜਾ ਸਹੀ ਫਰੂਟਿੰਗ, ਸਹੀ ਫਰੂਟਿੰਗ 2 ਸਾਲ ਤੱਕ, ਠੀਕ ਹੈ, ਉਸ ਬਾਅਦ ਵੈਸੇ ਜਿਹੜਾ ਹੈ ਨਾ ਇਹ 4-5 ਸਾਲ ਵੀ ਚੱਲ ਜਾਂਦਾ, ਕਿਉਂਕਿ ਮੈਂ ਇੱਕ ਵੀਡੀਓ ਵੇਖਦਾ ਪਿਆ ਸੀ, ਉਹਦੇ ਤੱਕ ਪੌੜੀਆਂ ਲਾ ਕੇ ਤੇ ਪਪੀਤੇ ਲਾਉਂਦੇ ਪਿਆ ਸੀ, ਲੇਕਿਨ ਉਹ ਆਪਣਾ ਚੈਨਲ ਵਾਲੀ ਸਾਈਡ ਤੋਂ ਬਿਹਤਰੀਨ ਫਰੂਟ ਲੈਣ ਵਾਲਾ, ਚੈਨਲ ਵਾਲੀ ਵੀਡੀਓ ਦੇਖੀ ਮੈਂ, ਆਪਣਾ ਫਾਰਮ ਜਿਹੜਾ ਹੈ ਫਸਟ ਟਾਈਮ ਮੈਂ ਪਪਾਇਆ ਲਗਾਇਆ ਸੀ ਅੱਜ ਤੋਂ 10-12 ਸਾਲ ਪਹਿਲੇ, ਮੈਂ 5 ਸਾਲ ਤੱਕ ਫਰੂਟਿੰਗ ਲਈ,
कोई बिमारी अटैक कर दिए जे कर दिए वो केड़ी कर दिए उनका इलाज की है जी जी ते किन्ने अरसे च करना किन्ना टाइम तुहाडे कोल होंदा पौधे नू जेड़ा ना बिमारी ट्रांसप्लांट करन तो बाद हां जी सब तो पहला प्रॉब्लम मनु जेड़ा आंदा ना जदों पौधा असीं ट्रांसप्लांट करदे आं ते फ्रूटिंग तक आउण तक उहनू प्रॉब्लम फंगस दा होंदा जड़ च जड़ दे विच जड़ दी फंगस तले दा तने दा गलाओ पानी ओवर वाटरिंग खुराक दा घाटा वधदा पानी दी मैनेजमेंट इहदे विच सब तो अहम है जी दूसरा ਇਹਦੇ ਵਿੱਚ ਇੱਕ ਚੀਜ਼ ਜਿਹੜੀ ਆ ਉਹ ਮਿਸ ਕਰ ਗਿਆ ਆਪਾਂ ਮੈਂ ਦੱਸਣਾ ਚਾਹੁੰਦਾ ਕਿ ਪੌਦਾ ਅਸਲ ਜਿਹੜਾ ਨਾ ਲੋਕਾਂ ਨੂੰ ਇਹ ਚੀਜ਼ ਦੀ ਅਵੇਅਰਨੈਸ ਨਹੀਂ ਅਸੀਂ ਦੂਸਰੇ ਫਰੂਟਿੰਗ ਪਲਾਂਟ ਨੂੰ ਲੈਨੇ ਆ ਕਿ ਪੌਦਾ ਸ਼ਿਫਟ ਕਿੰਨੀ ਏਜ ਦਾ ਕਰਨਾ ਚਾਹੀਦਾ ਬਿਲਕੁਲ ਮੇਨ ਸਵਾਲ ਕਿੰਨੀ ਹਾਈਟ ਵਾਲਾ ਪੌਦਾ ਸ਼ਿਫਟ ਕਰਨਾ ਚਾਹੀਦਾ ਮੇਨ ਸਵਾਲ ਅਕਸਰ ਫਾਰਮਰ ਸਾਡੇ ਕੋਲ ਡਿਮਾਂਡ ਕਰਦੇ ਆ ਸਾਡਾ ਨਰਸਰੀ ਵੀ ਅਸੀਂ ਤਿਆਰ ਕਰਕੇ ਦਿੰਨੇ ਆ ਫਾਰਮਰ ਅਕਸਰ ਸਵਾਲ ਕਰਦੇ ਨੇ ਸਾਡੇ ਕੋਲ ਡਿਮਾਂਡ ਕਰਦੇ ਨੇ ਕਿ 1 ਫੁੱਟ ਦਾ ਪੌਦਾ ਦਿਓ 1.5 ਫੁੱਟ ਦਾ ਪੌਦਾ ਦਿਓ ਵੱਡਾ ਇਹ ਅਮਰੂਦ ਕਿੰਨੂ ਨਹੀਂ ਹੈਗਾ ਕਿ ਜਿਹੜਾ ਅਸੀਂ ਵੱਡਾ ਪੌਦਾ ਲਵਾਂਗੇ ਜਲਦੀ ਗਰੋਥ ਸ਼ੁਰੂ ਹੋ ਠੀਕ ਹੈ ਜੀ ਇਹਨੂੰ ਅਸੀਂ ਜਿੰਨਾ ਛੋਟਾ ਲਗਾਵਾਂਗੇ ਓਨੀ ਜਲਦੀ ਫਰੂਟਿੰਗ ਲਏਗਾ ਓਨਾ ਅੱਛਾ 5-6 ਇੰਚ ਦਾ ਪੌਦਾ ਹਾਂਜੀ 4 ਇੰਚ ਤੋਂ ਲਾ ਕੇ ਔਰ 8 ਇੰਚ ਤੱਕ ਅਸੀਂ ਪੌਦਾ ਸ਼ਿਫਟ ਕਰ ਸਕਦੇ ਇਹ ਬੈਸਟ ਟਾਈਮ ਔਰ ਬੈਸਟ ਉਹਦਾ ਹਾਈਟ ਹੈਗੀ ਆ ਪੌਦਾ ਸ਼ਿਫਟ ਕਰ ਅਵੇਸ਼ ਭਾਈ ਤੇ ਜਾਫਰ ਭਾਈ ਹੁਣ ਤੁਸੀਂ ਇਹ ਦੱਸੋ ਜੀ ਕਿ ਜਿਹੜੀ ਫਸਟ ਪਿਕਿੰਗ ਹੈ ਜਿਹੜਾ ਅਸੀਂ ਫਲ ਤੋੜਨਾ ਉਹ ਕਦੋਂ ਤੋੜਨਾ ਕੀ ਵੇਖ ਕੇ ਤੋੜਨਾ ਪਹਿਲੀ ਜਿਹੜੀ ਪਿਕਿੰਗ ਹੁੰਦੀ ਹੈ ਉਹ ਕਿੰਨੀ ਕੁ ਹੁੰਦੀ ਹੈ ਦੂਸਰੀ ਕਿੰਨੀ ਕੁ ਹੁੰਦੀ ਹੈ ਤੀਸਰੀ ਕਿੰਨੀ ਕੁ ਹੁੰਦੀ ਹੈ ਜਿਹੜੀ ਮੰਡੀ ਹੈ ਉਹ ਕਿਹੜੀਆਂ ਸਹੀ ਰਹਿੰਦੀਆਂ ਨੇ ਵੱਡੇ ਸ਼ਹਿਰਾਂ ਦੀਆਂ ਮੰਡੀਆਂ ਸਹੀ ਰਹਿੰਦੀਆਂ ਨੇ ਛੋਟੇ ਦੀਆਂ ਸਹੀ ਰਹਿੰਦੀਆਂ ਨੇ ਇਹਦੇ ਬਾਰੇ ਕੋਈ ਡਿਟੇਲ ਦੱਸੋ ਜੀ ਸਾਨੂੰ ਔਰ ਜਦੋਂ ਪਿਕਿੰਗ ਅਸੀਂ ਉਦੋਂ ਕਰਨੀ ਆ ਜਦੋਂ ਇਹਦੇ ਤੇ ਥੋੜੀ ਜਿਹੀ ਲਾਈਨ ਬਣਨੀ ਸ਼ੁਰੂ ਹੋ ਜਾਂਦੀ ਆ ਕੋਈ ਫਲ ਫਰੂਟ ਦੇ ਦਿਓ ਜੀ ਹਸਨ ਭਾਈ ਪਿਕਿੰਗ ਦੇ ਮੁਤਲਕ ਗੱਲ ਹੋ ਰਹੀ ਸੀ ਦਾਣੇ ਦੇ ਆ ਦੇਖੋ ਨਾ ਯੈਲੋ ਸਪੌਟ ਆ ਗਿਆ ਹੈ ਇਹਦੇ ਉੱਤੇ ਬਾਕੀ ਗ੍ਰੀਨਿਸ਼ ਅਗਰ ਕੈਮਰਾਮੈਨ ਕਰੀਬ ਕਰਕੇ ਦਿਖਾਏ ਤੇ ਆ ਸਾਰਾ ਗ੍ਰੀਨ ਆ ਆ ਯੈਲੋ ਲਾਈਨਾਂ ਆ ਗਈਆਂ ਇਹਦੇ ਉੱਤੇ ਬਾਲ ਵੇਟ ਕੇ ਕਾਟਨ ਪੈਕ ਕਰ ਦਿਓ ਠੀਕ ਹੈ ਮੌਸਮ ਦੇ ਹਿਸਾਬ ਨਾਲ ਤੁਸੀਂ ਇਹਨੂੰ ਮਸਾਲਾ ਲਗਾਉਣਾ ਇੱਕ ਪੁੜੀ ਲਗਾਉਣੀ ਦੋ ਲਗਾਉਣੀ ਜਾਂ ਕੋਈ ਵੀ ਨਹੀਂ ਲਗਾਉਣੀ ਚਾਈਨਾ ਮਸਾਲਾ ਰੈਪਨਰ ਜੂਸ ਹੁੰਦਾ ਇਹਦੇ ਵਿੱਚ ਠੀਕ ਹੈ ਜੀ
ਅੱਜ ਕਾਟਨ ਜਦੋਂ ਇਕੱਠੇ ਹੋਏ ਪਤਾ ਲੱਗ ਸਨ ਮੀਆਂ ਸਾਹਿਬ ਨੂੰ ਜੀ ਇਹ ਜਿਹੜੀ ਫਸਟ ਪਿਕਿੰਗ ਹੈ ਨਾ ਉਹ ਤਕਰੀਬਨ ਇੱਕ ਏਕੜ ਦੇ ਵਿੱਚੋਂ 5 ਤੋਂ 10 ਕਾਟਨ ਤੋਂ ਸਟਾਰਟ ਹੁੰਦੀ ਹੈ ਠੀਕ ਹੈ ਜੀ ਫਸਟ ਪਿਕਿੰਗ ਜਿਹੜੀ ਤੁਹਾਡੀ 5-10 ਕਾਟਨ ਹੁੰਦੀ ਮੌਸਮ ਦੇ ਹਿਸਾਬ ਨਾਲ ਤੇ ਆਹਿਸਤਾ ਆਹਿਸਤਾ ਉਹ 60-70 ਕਾਟਨ 100 ਕਾਟਨ ਤੱਕ ਦੂਸਰੀ ਪਿਕਿੰਗ ਕਿੰਨੇ ਦਿਨਾਂ ਬਾਅਦ ਕਰ ਸਕਦੇ ਹਾਂ ਜੀ ਦੂਸਰੀ ਪਿਕਿੰਗ ਅਸੀਂ 3 ਦਿਨ ਬਾਅਦ ਕਰਾਂਗੇ ਠੀਕ ਹੈ ਮਤਲਬ ਇਹ ਹਰ 3 ਦਿਨ ਬਾਅਦ ਪਿਕਿੰਗ ਹੋਏਗੀ ਹਰ 3 ਦਿਨ ਬਾਅਦ ਅਸੀਂ ਇਹਦੀ ਪਿਕਿੰਗ ਕਰਾਂਗੇ ਇਹਨੂੰ ਅਸੀਂ 8 ਦਿਨ ਤੱਕ ਵੀ ਲੈ ਕੇ ਜਾ ਸਕਦੇ ਹਾਂ ਉਹ ਅਸੀਂ ਆਪਣੇ ਫੂਡ ਦੀ ਕੰਡੀਸ਼ਨ ਦੇਖ ਕੇ ਉਹਨੂੰ ਮੈਨੇਜ ਕਰ ਸਕਦੇ ਹਾਂ ਮਤਲਬ ਐਸੀ ਤਾਂ ਕੋਈ ਚੀਜ਼ ਨਹੀਂ ਹੈ ਕਿ ਜਿਹੜੀ ਫਲ ਨੂੰ ਰੋਕ ਲਵੇ ਕਿ ਪੱਕੇ ਨਾ ਜਾਂ ਫਲ ਫਲ ਪਹਿਲਾਂ ਪੱਕ ਜਾਵੇ ਐਸੀ ਕੋਈ ਚੀਜ਼ ਹੈ ਤਾਂ ਕਿ ਮੰਡੀ ਦੇ ਵਿੱਚ ਰੇਟ ਅੱਛਾ ਲਿਆ ਜਾ ਸਕੇ ਬਿਲਕੁਲ ਉਹਦੇ ਵਿੱਚ ਵੀ ਐਸੀ ਚੀਜ਼ ਵੀ ਹੈਗੀ ਆ ਕਿ ਅਗਰ ਅਸੀਂ ਕਹਿੰਦੇ ਕਿ ਹਲੇ ਸਾਡਾ ਫਰੂਟ ਨਾ ਪੱਕੇ ਥੋੜਾ ਜਿਹਾ ਫਰੂਟ ਸਾਡਾ ਸਟੇ ਹੋ ਜਾਵੇ ਇਹਨੂੰ ਪੋਟਾਸ਼ ਨਹੀਂ ਪਾਉਣੀ ਤੁਸੀਂ ਇਹਨੂੰ SOP ਨਹੀਂ ਪਾਉਣੀ ਇਹਨੂੰ ਤੁਸੀਂ ਕੈਨ ਗਵਾਰਾ ਪਾ ਦਿਓ 2 ਪਾਣੀ ਇਹਨੂੰ ਕੈਨ ਗਵਾਰਾ ਪਾਓਗੇ ਫਰੂਟ ਦਾ ਸਾਈਜ਼ ਵਧਣਾ ਸ਼ੁਰੂ ਹੋ ਜਾਏਗਾ ਫਰੂਟ ਉਸੇ ਕੰਡੀਸ਼ਨ ਚ ਆ ਜਾਏਗਾ ਪਕਾਈ ਵਾਲ ਨਹੀਂ ਜਾਏਗਾ ਨੁਕਸਾਨ ਤਾਂ ਨਹੀਂ ਜਾਂਦਾ ਨਹੀਂ ਉਹਦਾ ਕੋਈ ਨੁਕਸਾਨ ਨਹੀਂ ਹੈ ਉਹਦਾ ਫਾਇਦਾ ਮਤਲਬ ਮੰਡੀ ਦੀ ਸੁਰਜ ਆ ਰਹੀ ਹੈ ਉਹਨੂੰ ਫਰੂਟ ਨੂੰ ਸਟੇ ਕਰਵਾ ਸਕਦੇ ਆ ਅਸੀਂ ਠੀਕ ਹੈ ਜੀ ਠੀਕ ਹੈ ਮੁੜ ਕੇ ਜਦੋਂ ਅਸੀਂ ਕਹਿੰਦੇ ਆ ਕਿ ਅਸੀਂ ਇਹਨੂੰ ਪਕਾਈ ਕਰਾਉਣੀ ਹੈ ਦਾ ਸਾਈਜ਼ ਅੱਛਾ ਹੋ ਗਿਆ ਠੀਕ ਆ ਹੁਣ ਪੱਕਣਾ ਚਾਹੀਦਾ ਇਹਦੀ ਤਿਆਰੀ ਕਰਨੀ ਚਾਹੀਦੀ ਹੈ ਫਿਰ ਅਸੀਂ ਇਹਨੂੰ ਨੀਚੋਂ ਵੀ ਪੋਟਾਸ਼ ਯੂਜ਼ ਕਰਨੀ ਉੱਪਰੋਂ ਵੀ ਪੋਟਾਸ਼ ਨੀਚੋਂ ਇਹਨੂੰ ਪਲਾਟ ਫਲੱਡ ਕਰਨੀ ਹੈ ਉੱਪਰੋਂ ਇਹਨੂੰ ਪੋਟਾਸ਼ ਦੇ ਅਸੀਂ ਸਪਰੇ ਕਰਨੀ ਠੀਕ ਹੈ ਜੀ ਮੰਡੀ ਦੇ ਵਿੱਚ ਕੀ ਰੇਟ ਚੱਲਦਾ ਪਿਆ ਜੀ ਅੱਜ ਕੱਲ ਹਾਂਜੀ ਮੰਡੀ ਦੇ ਅਗਰ ਅੱਲਾ ਜੀ ਤੇ ਉਹਦਾ ਮੰਡੀ ਦਾ ਤਰੀਕੇਕਾਰ ਇਸ ਤਰ੍ਹਾਂ ਹੈਗਾ ਆ ਕਿ ਅਸੀਂ ਜਦੋਂ ਸਾਡੀ ਥੋੜੀ ਪਿਕਿੰਗ ਹੁੰਦੀ ਆ 5-10 ਕਾਟਨ ਮੈਂ ਸਾਰੇ ਫਾਰਮਰਾਂ ਨੂੰ ਇਹ ਚੀਜ਼ ਦਾ ਮਸ਼ਵਰਾ ਦਵਾਂਗਾ ਕਿ ਜਦੋਂ ਤੁਸੀਂ ਪਪਾਇਆ ਲਗਾਉਂਦੇ ਹੋ ਤੇ ਆਪਣੇ ਏਰੀਏ ਦੇ ਜਿਹੜੇ ਫਰੂਟ ਵਾਲੇ ਸ਼ੌਪ ਫਰੂਟ ਸ਼ੌਪਸ ਹੈਗੀਆਂ ਉਹਨਾਂ ਨਾਲ ਗੱਲ ਕਰੋ ਤੁਹਾਡੇ 5-10 ਕਾਟਨ ਤੁਸੀਂ ਮੰਡੀ ਨਹੀਂ ਲੈ ਕੇ ਜਾ ਸਕਦੇ ਉਹਦੇ ਉੱਤੇ ਤੁਹਾਨੂੰ ਕੋਸਟ ਜ਼ਿਆਦਾ ਪਏਗੀ ਅਗਰ ਤੁਸੀਂ ਕਰੀਬੀ ਆਪਣੇ ਕਿਸੇ ਰੇੜੀ ਵਾਲੇ ਨੂੰ ਕਿਸੇ ਫਰੂਟ ਵਾਲੇ ਨੂੰ ਦੇ ਦੋਗੇ ਤੇ ਉਹਦੇ ਨਾਲ ਤੁਹਾਨੂੰ ਪ੍ਰੋਫਿਟ ਵੀ ਅੱਛਾ ਮਿਲ ਜਾਏਗਾ ਔਰ ਤੁਹਾਨੂੰ ਫਾਇਦਾ ਵੀ ਹੋ ਜਾਏਗਾ ਬਚਤ ਵੀ ਹੋ ਜਾਏਗੀ ਜਦੋਂ ਤੁਹਾਡੀ ਪਿਕਿੰਗ 20 ਕਾਟਨ 30 ਕਾਟਨ ਤੱਕ ਚਲੀ ਜਾਂਦੀ ਹੈ ਫਿਰ ਤੁਸੀਂ ਉਹਨੂੰ ਮੰਡੀ ਕਰਨਾ ਮਤਲਬ ਵੱਡੇ ਸ਼ਹਿਰ ਦੀ ਮੰਡੀ ਸਹੀ ਰਹਿੰਦੀ ਵੱਡੇ ਸ਼ਹਿਰ ਦੀ ਮੰਡੀ ਇਹਨਾਂ ਦੀ ਪਪਾਏ ਦੀਆਂ ਮੇਨ ਮੰਡੀਆਂ ਜਿਹੜੀਆਂ ਆ ਉਹ ਲਾਹੌਰ ਆ ਮੁਲਤਾਨ ਆ ਇਸਲਾਮਾਬਾਦ ਆ ਫੈਸਲਾਬਾਦ ਆ ਗੁਜਰਾਂਵਾਲਾ ਆ ਪਸ਼ਾਵਰ ਅੱਛਾ ਮਤਲਬ ਆਪਣੀਆਂ ਵੱਡੇ ਸ਼ਹਿਰ ਦੀਆਂ ਮੰਡੀਆਂ ਇਹ ਹੋ ਗਈਆਂ ਠੀਕ ਹੈ ਔਰ ਇਹਦੇ ਰੇਟ ਦੇ ਹਵਾਲੇ ਨਾਲ ਅਗਰ ਡਿਸਕਸ ਕਰੀਏ ਕਿ ਮੰਡੀ ਦੇ ਵਿੱਚ ਸਰਦੀ ਗਰਮੀ ਦਾ ਫਰਕ ਗਰਮੀ ਸਰਦੀ ਦਾ ਬਿਲਕੁਲ ਰੇਟ ਦਾ ਵੀ ਗਰਮੀ ਸਰਦੀ ਦਾ ਰੇਟ ਦਾ ਫਰਕ ਹੁੰਦਾ ਔਰ ਉਹਦੇ ਵਿੱਚ ਫਿਰ ਲੋਕਲ ਦਾ ਔਰ ਵੱਡੀਆਂ ਮੰਡੀਆਂ ਦਾ ਵੀ ਰੇਟ ਦਾ ਫਰਕ ਹੁੰਦਾ ਹਰ ਮੰਡੀ ਚ ਇੱਕ ਰੇਟ ਨਹੀਂ ਹੁੰਦਾ ਕਿਸੇ ਦੇ ਵਿੱਚ 500 ਘੱਟ ਆ ਕਿਸੇ ਚ 500 ਜ਼ਿਆਦਾ ਹੈ ਕਿਸੇ ਚ 1000 ਜ਼ਿਆਦਾ ਹੈ ਲਾਸਟ ਈਅਰ ਜਿਹੜਾ ਹੈ ਮੁਲਤਾਨ ਮੰਡੀ ਦੇ ਵਿੱਚ ਬਹੁਤ ਅੱਛਾ ਰੇਟ ਰਿਹਾ 2500 3000 3500 ਤੱਕ ਮਤਲਬ ਤੁਸੀਂ ਆਪਣੇ ਰੇਟ ਨੂੰ ਮੱਦੇਨਜ਼ਰ ਰੱਖਦੇ ਹੋ ਜਿਹੜਾ ਤੁਹਾਡਾ ਰੈਂਟ ਲੱਗਣਾ ਉਹਨੂੰ ਮੱਦੇਨਜ਼ਰ ਫੈਸਲਾ ਕਰ ਸਕਦੇ ਹੋ ਪੈਂਸ ਔਰ ਸਾਰੀ ਚੀਜ਼ਾਂ ਦੇਖ ਕੇ ਤੁਸੀਂ ਮੈਨੂੰ ਮੈਨੇਜ ਕਰਨਾ ਕਿ ਅਗਰ ਮੈਂ ਇਸ ਮੰਡੀ ਘਾਲਦਾ ਮੈਨੂੰ ਇੰਨੇ ਪੈਸੇ ਜ਼ਿਆਦਾ ਮਿਲਦੇ ਤੇ ਉਹਨੂੰ ਕਿਸ ਤਰ੍ਹਾਂ ਮੈਂ ਮੈਨੇਜ ਕਰਨਾ ਅੱਛਾ ਜੀ 1 ਏਕੜ ਤੋਂ ਘੱਟ ਤੋਂ ਘੱਟ ਆਮਦਨੀ ਜ਼ਿਆਦਾ ਤੋਂ ਜ਼ਿਆਦਾ ਜੀ ਹਸਨ ਭਾਈ ਉਹਦੇ ਵਿੱਚ ਅਸੀਂ ਇਹ ਕਰਦੇ ਹਾਂ ਕਿ ਅਸੀਂ ਜਿਹੜੀ ਅਸੀਂ ਉਹਦੀ ਕੈਲਕੂਲੇਸ਼ਨ ਇਸ ਤਰ੍ਹਾਂ ਹਸਨ ਭਾਈ ਕਰਦੇ ਹਾਂ ਕਿ ਅਸੀਂ ਦੇਖਣਾ ਕਿ 1 ਏਕੜ ਦੇ ਵਿੱਚ ਸਾਡੇ ਕੋਲ 1000 ਪਲਾਂਟ ਲੱਗਾ ਠੀਕ ਹੈ ਜੀ 100-150 ਪਲਾਂਟ ਸਾਡਾ ਡੈਮੇਜ ਹੋ ਗਿਆ ਖਰਾਬ ਹੋ ਗਿਆ ਵਾਇਰਸ ਆ ਗਿਆ ਨਹੀਂ ਚੱਲਿਆ 100 ਪਲਾਂਟ ਨੇ ਫਰੂਟ ਨਹੀਂ ਲਿਆ ਤਕਰੀਬਨ 700-800 ਪਲਾਂਟ ਅਗਰ ਸਾਡਾ ਫਰੂਟਿੰਗ ਲੈ ਲੈਂਦਾ 1 ਪਲਾਂਟ ਦੇ ਉੱਤੇ ਸਾਡਾ ਮਿਨੀਮਮ 2 ਮਣ ਫਰੂਟ ਲੱਗਾ ਹੁੰਦਾ ਠੀਕ ਹੈ ਜੀ ਔਰ 1 ਪਲਾਂਟ ਤੇ ਅਗਰ ਸਾਡਾ 2 ਮਣ ਫਰੂਟ ਲੱਗਾ ਆ ਤੇ ਇਹਦਾ ਮਤਲਬ ਆ ਕਿ 1 ਪਲਾਂਟ ਤੇ ਸਾਡੇ 8 ਕਾਟਨ ਠੀਕ ਹੈ ਜੀ ਤੁਸੀਂ 8 ਕਾਟਨ ਵੀ ਛੱਡ ਦਿਓ ਤੁਸੀਂ 1 ਪਲਾਂਟ ਤੇ 4 ਕਾਟਨ ਹੋਣ ਤੇ ਸਾਡੇ ਕੋਲ 700 ਨਾਲ ਤੁਸੀਂ 4 ਨੂੰ ਜ਼ਰਬ ਦੇ ਲਓ ਤੇ ਕਿੰਨੇ ਕਾਟਨ ਬਣ ਗਏ 2500 ਕਾਟਨ ਬਣ ਗਏ ਜੀ 2800 ਕਾਟਨ ਤੁਹਾਡਾ ਅਗਰ 700 ਦਾ ਜਾਂ 1000 ਦਾ 1 ਕਾਟਨ ਜਾਵੇ ਤੇ ਕਿੰਨੇ ਦਾ ਕਾਟਨ ਹੋ ਜਾਵੇ 2800 ਕਾਟਨ 1000 ਰੁਪਏ ਦਾ ਪਰ ਕਾਟਨ ਤੁਹਾਡਾ ਗਿਆ ਜੀ ਤੇ ਕਿੰਨੇ ਪੈਸੇ 2.5 ਲੱਖ ਹੋਣ ਦੀ 2.5 ਲੱਖ ਵੱਧ ਤੋਂ ਵੱਧ ਜਿਹੜੀ ਇਨਕਮ ਹੈ ਉਹ 2.5 ਲੱਖ ਮਤਵੱਕਾ ਹੈ ਮਿਨੀਮਮ ਮਿਨੀਮਮ 2.5 ਲੱਖ ਇਹਨੂੰ ਤੁਸੀਂ ਅਗਰ ਇਸ ਤਰ੍ਹਾਂ ਕਰ ਲਓ ਇਹਨੂੰ ਹੋਰ ਕਲੋਜ਼ ਕਰ ਲਓ ਮਿਨੀਮਮ ਕਰਨਾ ਤੇ ਅਸੀਂ 500 ਪਲਾਂਟ ਦੀ ਆਈਡੀਆ ਲਾਉਨੇ ਆ ਅਗਰ 500 ਪਲਾਂਟ ਹੋਵੇ ਸਾਡੇ ਕੋਲ ਤੇ ਅਸੀਂ 10 ਤੋਂ 15 ਲੱਖ ਰੁਪਇਆ ਈਜ਼ੀਲੀ ਮਿਨੀਮਮ ਕਮਾ ਸਕਦੇ ਮਾਸ਼ਾਅੱਲਾ ਅੱਛਾ ਇਹਦੇ ਔਰ ਮੈਕਸਿਮਮ ਜਿਹੜਾ ਆ ਇਹਦੇ ਵਿੱਚ ਬਹੁਤ ਸਾਰੇ ਫਾਰਮਰ ਹੈਗੇ ਨੇ ਪਾਕਿਸਤਾਨ 'ਚ ਇਹ YouTube ਦੀਆਂ ਗੱਲਾਂ ਨਹੀਂ ਹੈਗੀਆਂ ਇਹ ਆਪਣੀ ਹਕੀਕਤ ਹੈਗੀ ਹੈ ਅਸੀਂ 10-12 ਸਾਲ ਤੋਂ ਕਰ ਰਹੇ ਹਾਂ ਮੈਕਸਿਮਮ ਇਹਦੇ ਵਿੱਚ 60-70 ਲੱਖ ਤੱਕ ਪਰ ਏਕੜ ਕਮਾਇਆ ਤੁਹਾਡੀ ਮਤਲਬ ਤੁਸੀਂ 10 ਸਾਲ ਤੋਂ ਪਪੀਤਾ ਲਵਾ ਰਹੇ ਹੋ ਜੀ
देखो अगर 60-70 लाख रुपया एक एकड़ आमदनी देवे जी, तो मैं कहना भी इससे चंगी फसल कोई जी वाहन भी कट गया जी। दुनिया दी अगर तुसी अगर सर्च करके देख लो इनू ते दुनिया दी प्रॉफिटेबल क्रॉप दे विच पहले नंबर ते पपाया होंदा और दूसरे नंबर ते अनार। अच्छा ਇਹਦੇ ਆਪਣੇ ਸਵਾਲਾਂ ਦੇ ਵਿੱਚ ਨਾ ਜੀ ਦੋ ਸਵਾਲ ਮੇਰੇ ਜ਼ਿਹਨ ਚ ਆਏ ਨੇ ਜਿਹੜਾ ਮੈਂ ਪੁੱਛਣਾ ਜ਼ਰੂਰੀ ਸਮਝਣਾ ਵਾ। ਇੱਕ ਤੁਸੀਂ ਕਿਹਾ ਵੀ ਪੌਦੇ ਚੂ ਇਹਨਾਂ ਪੌਦਿਆਂ ਨੂੰ ਵਾਇਰਸ ਆ ਗਿਆ ਜੀ। ਅੱਛਾ ਉਹ ਪੌਦੇ ਨੂੰ ਅਗਰ ਵਾਇਰਸ ਆ ਗਿਆ ਉਹ ਪੌਦਾ ਜ਼ਮੀਨ 'ਚ ਰਹਿਣ ਦੇਣਾ ਚਾਹੀਦਾ ਹੈ ਜਾਂ ਉਹਨੂੰ ਪੱਟ ਦੇਣਾ ਚਾਹੀਦਾ? ਉਹਦੀ ਸਟੇਜ ਅਸੀਂ ਦੇਖਣੀ ਹੈ ਕਿ ਉਹਨੂੰ ਕਿਸ ਸਟੇਜ ਤੇ ਵਾਇਰਸ ਆਇਆ। ਠੀਕ ਹੈ ਜੀ। ਅਗਰ ਤੇ ਉਹਨੂੰ ਸਟਾਰਟ ਦੇ ਵਿੱਚ ਹੀ ਵਾਇਰਸ ਆ ਗਿਆ, ਹਲੇ ਉਹਨੂੰ ਫਰੂਟਿੰਗ ਫਲਾਵਰਿੰਗ ਸਟਾਰਟ ਹੋਈ ਹੈ ਤੇ ਵਾਇਰਸ ਆ ਗਿਆ, ਤੇ ਉਹਨੂੰ ਕੱਟ ਦੇਣਾ ਚਾਹੀਦਾ। ਉਹਨੂੰ ਜੜਾਂ ਸਮੇਤ ਕੱਢ ਦਿਓ। ਫੇ ਉਹਨੂੰ ਜੜ ਸਮੇਤ ਕੱਟ ਦੇਣਾ ਚਾਹੀਦਾ। ਤੇ ਅਗਰ ਉਹਨੂੰ ਫਰੂਟ ਲੱਗਾ ਆ, ਮਸਲਨ ਉਹਨੂੰ ਇੱਕ ਕਾਰਟਨ ਦੋ ਕਾਰਟਨ ਕੋਈ 40-50 ਦਾਣੇ ਲੱਗੇ ਆ, ਫੇ ਉਹਨੂੰ ਵਾਇਰਸ ਆ ਗਿਆ, ਫੇ ਨਹੀਂ ਉਹਨੂੰ ਫੇ ਉਹਦੀ ਟ੍ਰੀਟਮੈਂਟ ਕਰ ਦਿਓ। ਫੇ ਉਹਦੀ ਟ੍ਰੀਟਮੈਂਟ ਕਰਨੀ ਚਾਹੀਦੀ ਆ। ਅਗਰ ਟ੍ਰੀਟਮੈਂਟ ਦੇ ਬਾਵਜੂਦ ਉਹ ਪੌਦਾ ਨਹੀਂ ਵੀ ਬਚਦਾ ਤਾਂ ਵੀ ਤੁਹਾਨੂੰ ਉਸ ਪੌਦੇ ਤੋਂ ਦੋ ਕਾਰਟਨ ਈਜ਼ੀਲੀ ਮਿਲ ਜਾਂਦੇ। ਠੀਕ ਹੈ। ਉਹ ਆਪਣਾ ਪੌਦਾ ਆਪਣੇ ਪੈਸੇ ਪੂਰੇ ਕਰ ਦਿਓ। ਠੀਕ। ਅੱਛਾ ਦੂਸਰਾ ਸਵਾਲ ਜਿਹੜਾ ਜ਼ਿਹਨ ਚ ਆਇਆ, ਤੁਸੀਂ ਕਿਹਾ ਵੀ ਫਰਜ਼ ਕਰੋ ਕਿ 100 ਪੌਦੇ ਨੇ ਫਲ ਨਹੀਂ ਲਿਆ ਜੀ, ਉਹਦੀ ਕੀ ਵਜ੍ਹਾ ਹੈ? ਉਹਦੀ ਵਜ੍ਹਾ ਹੁੰਦੀ ਹੈ ਅਸੀਂ ਬੈਲੈਂਸ ਨਿਊਟ੍ਰੀਸ਼ਨ ਨਹੀਂ ਕਰ ਸਕਦੇ, ਜ਼ਮੀਨ ਦੀ ਸਾਡੀ ਪ੍ਰੋਪਰ ਨਹੀਂ ਹੁੰਦੀ, ਕਿਤੇ ਜ਼ਮੀਨ ਅੱਛੀ ਹੈ, ਕਿਤੇ ਕਿਤੇ ਪਾਣੀ ਜ਼ਿਆਦਾ ਲੱਗ ਗਿਆ, ਕਿਤੇ ਘੱਟ ਲੱਗ ਗਿਆ, ਕਿਤੇ ਖੁਰਾਕ ਜ਼ਿਆਦਾ ਲੱਗ ਗਈ, ਕਿਤੇ ਘੱਟ ਲੱਗ ਗਈ, ਕਿਤੇ ਨਾ ਲੱਗੀ। ਠੀਕ ਹੈ। ਠੀਕ ਹੈ। ਕੁਛ ਵਾਇਰ ਪਾਣੀ ਜਦੋਂ ਬਾਰਿਸ਼ਾਂ ਹੁੰਦੀਆਂ ਆ, ਬਾਰਿਸ਼ਾਂ ਦੀ ਵਜ੍ਹਾ ਤੋਂ ਕਿਤੇ ਪਾਣੀ ਜ਼ਿਆਦਾ ਖੜਾ ਸਰ, ਉਹ ਮੇਨ ਸਵਾਲ ਆ ਗਿਆ ਕਿਉਂਕਿ ਪਾਣੀ ਦਾ ਬੜਾ ਸੈਂਸਿਟਿਵ ਹੈ ਪੌਦਾ, ਪਾਣੀ ਦਾ ਬੜਾ ਸੈਂਸਿਟਿਵ ਹੈ। ਜਿਹੜੀਆਂ ਬਾਰਿਸ਼ਾਂ ਹੋਈਆਂ ਨੇ, ਤੁਹਾਨੂੰ ਸਲਾਮ ਹੈ ਜਾਫਰ ਸਾਹਿਬ ਜਿਨ੍ਹਾਂ ਨੇ ਪੁਛਾਇਆ ਕਿ ਬਾਰਿਸ਼ਾਂ ਨੇ ਐਤਕੀ ਸਾਹ ਨਹੀਂ ਲੈਣ ਦਿੱਤਾ। ਜਿਹੜੀਆਂ ਬਾਰਿਸ਼ਾਂ ਦੇ ਵਿੱਚ ਸਭ ਤੋਂ ਅੱਛੀ ਜਿਹੜੀ ਮੈਨੇਜਮੈਂਟ ਅਸੀਂ ਦੱਸਦੇ ਹੁੰਦੇ ਹਾਂ ਫਾਰਮਰ ਨੂੰ ਕਿ ਇਹਦੀ ਸਭ ਤੋਂ ਪਹਿਲੇ ਤੇ ਲੇਜ਼ਰ ਲੈਵਲ ਜ਼ਮੀਨ ਹੋਵੇ ਤੁਹਾਡੀ ਤੇ ਪਾਣੀ ਦਾ ਤੁਹਾਨੂੰ ਇਸ਼ੂ ਨਹੀਂ ਹੁੰਦਾ। ਠੀਕ ਹੈ। ਦੂਸਰਾ ਇਹਦੀ ਡਬਲ ਚੈਨਲ ਵਾਟਰਿੰਗ ਹੋਵੇ, ਡਬਲ ਖਾਲੀ ਦੋਨਾਂ ਸਾਈਡ ਤੇ ਬਣੀ ਹੋਵੇ, ਬਾਰਿਸ਼ ਜਿੰਨੀ ਮਰਜ਼ੀ ਹੋ ਜਾਵੇ ਖਾਲੀ ਚੋਂ ਪਾਣੀ ਜਦੋਂ ਪਹੁੰਚਦਾ। ਫਾਰਮਰ ਉਦੋਂ ਮਰਦਾ ਜਦੋਂ ਇੱਕ ਸਾਈਡ ਤੇ ਖਾਲੀ ਆ, ਦੂਸਰੀ ਸਾਈਡ ਤੇ ਬੈੱਡ ਬਣਾਤਾ, ਬੈੱਡ ਦੇ ਉੱਤੇ ਪਾਣੀ ਖੜਾ ਰਿਹਾ, ਉਹ ਦੋ ਦਿਨ ਜਦੋਂ ਪਾਣੀ ਖੜਾ ਰਹਿਣਾ ਆ ਉਹ ਫਰਕ ਹੋ ਜਾਣਾ। ਅੱਛਾ। ਜਦੋਂ ਖਾਲੀ ਬਣਨੀ ਆ ਤੁਹਾਡਾ ਪੌਦਾ ਉੱਚਾ ਹੋਣਾ ਆ, ਪੌਦੇ ਦੇ ਨਾਲ ਪਾਣੀ ਨਹੀਂ ਖੜਾ ਰਹਿਣਾ, ਉਹਦੀ ਜੜ ਦੇ ਨਾਲ ਪਾਣੀ। ਠੀਕ। ਔਰ ਦੂਸਰਾ ਉਹਦੀ ਮੈਨੇਜਮੈਂਟ ਇਸ ਤਰ੍ਹਾਂ ਹੈਗੀ ਆ ਕਿ ਜਦੋਂ ਵੀ ਬਾਰਿਸ਼ ਹੋਵੇ, ਬਾਰਿਸ਼ ਤੋਂ ਮਸਲਨ 2-3 ਦਿਨ ਲਗਾਤਾਰ ਬਾਰਿਸ਼ ਹੋਈ ਹੈ, ਦੋ ਦਿਨ ਵੇਟ ਕਰੋ, ਜਦੋਂ ਦੇਖੋ ਹੁਣ ਮੌਸਮ ਸਾਫ਼ ਹੋ ਗਿਆ, ਬਾਰਿਸ਼ ਨਹੀਂ ਹੈਗੀ, ਫੌਰਨ ਇਲੀਟ ਦੀ ਫੰਜੀਸਾਈਡ ਦੀ ਕੋਈ ਸਪਰੇਅ ਕਰ, ਬਾਰਿਸ਼ ਤੋਂ ਚੇਂਜ ਕਰੋ, ਬਾਰਿਸ਼ ਤੋਂ ਪਹਿਲਾਂ ਵੀ ਕਰ ਸਕਦੇ ਹਾਂ, ਬਾਰਿਸ਼ ਤੋਂ ਪਹਿਲੇ ਵੀ ਔਰ ਬਾਰਿਸ਼ ਤੋਂ ਬਾਅਦ ਵੀ, ਇਹਨੂੰ ਸਪਰੇਅ ਵੀ ਕਰੋ ਔਰ ਇਹਨੂੰ ਚੇਂਜ ਵੀ ਕਰੋ। ਜ਼ਬਰਦਸਤ, ਇਹ ਬੜੀਆਂ ਅੱਛੀਆਂ ਗੱਲਾਂ ਹਨ ਜਿਹੜੀਆਂ ਹੋ ਗਈਆਂ ਨੇ ਜੀ। ਚਲੋ ਕਿਸਾਨ ਵੀਰੋ, ਅਸੀਂ ਆਪਦੇ ਨੂੰ ਤਾਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਤੁਹਾਨੂੰ ਪਪੀਤੇ ਦੀ ਕਾਸ਼ਤ ਦੇ ਮੁਤਲਕ ਸਾਰੀ ਇਨਫੋਰਮੇਸ਼ਨ ਦਈਏ। ਜੇ ਕੋਈ ਗੱਲਾਂ ਰਹਿ ਗਈਆਂ ਨੇ ਤੁਹਾਡੇ ਜ਼ਿਹਨ ਦੇ ਵਿੱਚ ਨੇ, ਤੇ ਉਹ ਤੁਸੀਂ ਨੀਚੇ ਕਮੈਂਟ ਦੇ ਵਿੱਚ ਲਿਖ ਦਿਓ, ਇਨਸ਼ਾਅੱਲਾ ਅਸੀਂ ਉਹਨਾਂ ਦਾ ਵੀ ਜਵਾਬ ਦੇਵਾਂਗੇ। ਤੇ ਹੁਣ ਅਸੀਂ ਇਹ ਹੈਗਾ ਜੀ ਯੈਲੋ ਕਿੰਗ, ਇਹ ਯੈਲੋ ਕਿੰਗ ਹੈ ਤੇ ਇਹ ਰੈੱਡ ਕਿੰਗ ਹੈ, ਅਸੀਂ ਜੀ ਹੁਣ ਟੇਸਟ ਕਰੀਏ ਤੇ ਦੱਸਦੇ ਹਾਂ ਕਿ ਜ਼ਾਇਕਾ ਕੈਸਾ ਜੀ ਯੈਲੋ ਕਿੰਗ ਦਾ। ਲਓ ਵੈਸ ਭਾਈ ਆਪਣੇ ਹੱਥਾਂ ਨਾਲ ਤੁਸੀਂ ਕੱਟੋ। ਬਿਸਮਿਲ੍ਲਾ ਜੀ। ਮਾਸ਼ਾਅੱਲਾ ਜੀ, ਮਾਸ਼ਾਅੱਲਾ ਮਾਸ਼ਾਅੱਲਾ। ਇਹ ਜੇ ਕੱਚਾ ਹੈ ਨਾ ਜੀ, ਇਹ ਹਲੇ ਪੂਰੀ ਤਰ੍ਹਾਂ ਦੇਖੋ ਨਾ ਪੱਕਿਆ ਨਹੀਂ ਹੈਗਾ, ਇਹ ਜੇ ਪੂਰੀ ਤਰ੍ਹਾਂ ਪੱਕਿਆ ਨਹੀਂ ਜੀ, ਤੇ ਕੱਚਾ ਹੈ ਤੇ ਵੀ ਲਾ ਲਾ। ਇਹ ਮਾਸ਼ਾਅੱਲਾ, ਤੁਸੀਂ ਕੰਡੀਸ਼ਨ ਵੇਖ ਲਓ ਜੀ ਕੈਸੀ ਹੈ, ਕੈਸਾ ਬਿਹਤਰੀਨ ਕਲਰ ਹੈ, ਯੈਲੋ ਕਿੰਗ, ਮਾਸ਼ਾਅੱਲਾ। ਅੱਛਾ ਜੀ, ਇਹ ਬੀਜ ਝਾੜ ਦੇ? ਹਾਂਜੀ, ਬੀਜ ਝਾੜ ਦੇ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਸਭ ਛੁਰੀ ਕਿੱਥੇ? ਲਓ ਜੀ ਮਾਸ਼ਾਅੱਲਾ, ਗੁੱਦਾ ਦੇਖੋ ਮੋਟਾ, ਛਿਲਕਾ ਬਰੀਕ ਹੈ ਜੀ, ਛਿਲਕਾ ਬਰੀਕ ਤੇ ਬੜਾ ਸੋਹਣਾ ਦੇਖੋ, ਸੀਡ ਨਾਲ ਭਰਿਆ ਸਾਰਾ, ਬੜਾ ਸੋਹਣਾ। ਅੱਛਾ, ਇਹ ਸੀਡ ਵਿੱਚ ਹੋਣਾ ਵੀ ਅੱਛੀ? ਹਾਂਜੀ, ਕੁਆਲਿਟੀ ਇਹ ਯੈਲੋ ਦੇ ਵਿੱਚ ਸੀਡ ਹੁੰਦਾ। ਠੀਕ ਹੈ। ਤੇ ਰੈੱਡ ਵਿੱਚ? ਰੈੱਡ ਦੇ ਵਿੱਚ ਸੀਡ ਨਹੀਂ, ਉਹਦੇ ਵਿੱਚ ਪਹਿਲੇ ਸਾਲ ਨਹੀਂ ਹੁੰਦਾ, ਦੂਸਰੇ ਸਾਲ ਉਹਦੇ ਵਿੱਚ ਹੁੰਦਾ। ਠੀਕ ਹੈ ਜੀ। ਕਲਰ ਵੀ ਲੱਗਦਾ ਨੀ ਯੈਲੋ, ਯੈਲੋ
ਉਹ ਯਾਰ ਆ ਤੇ ਚੁੱਕ ਲਓ ਮਦਨੀ ਬਹੁਤ ਹੈ ਅੱਛਾ ਜੀ ਮਜ਼ਾ ਆ ਗਿਆ ਮੈਂ ਪਪੀਤੇ ਨੂੰ ਬੇਜ਼ਾਇਕਾ ਫਲ ਸਮਝਦਾ ਸੀ ਸ਼ਾਇਦ ਅਸੀਂ ਵਰਾਇਟੀਆਂ ਹੋਰ ਖਾਂਦੇ ਰਹੇ ਜੀ ਜੀ ਤੇ ਇਹਦੀ ਸਮੈਲ ਵੀ ਫੀਲ ਹੋ ਰਹੀ ਹੈ ਠੀਕ ਹੈ ਜੀ ਤੇ ਇਹਦਾ ਜ਼ਾਇਕਾ ਵੀ ਬਿਹਤਰੀਨ ਕਿਸਮ ਦਾ ਹੈ ਮਤਲਬ ਇਹਦੇ ਵਾਸਤੇ ਸਾਨੂੰ ਟੇਸਟ ਡਿਵੈਲਪ ਕਰਨ ਦੀ ਲੋੜ ਨਹੀਂ ਪੈਣੀ ਇਹ ਬੜੀ ਅੱਛੀ ਚੀਜ਼ ਹੈ ਮਾਸ਼ਾਅੱਲਾ ਦੋਸਤੋ ਅਗਰ ਵੀਡੀਓ ਅੱਛੀ ਲੱਗੀ ਹੋਵੇ ਤੇ ਸਾਡੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰਿਆ ਜੇ ਅਸੀਂ ਪਿਓਰ ਮਾਲੂਮਾਤ ਇਨਸ਼ਾਅੱਲਾ ਤੁਹਾਨੂੰ ਦੇਵਾਂਗੇ ਤੇ ਅਸੀਂ ਤੁਹਾਨੂੰ ਮਾਲੂਮਾਤ ਦੇਣ ਵਾਸਤੇ ਬੜੇ ਵਕਤ ਕਰਨੇ ਆ ਤੇ ਡਿਮਾਂਡ ਸਾਡੀ ਇੱਕੋ ਹੀ ਹੁੰਦੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਇਨਸ਼ਾਅੱਲਾ ਅਸੀਂ ਕਿਸਾਨਾਂ ਦੀ ਭਲਾਈ ਵਾਸਤੇ ਕੰਮ ਕਰਦੇ ਰਹਾਂਗੇ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਵਹਾਂਦੇ ਰਹਾਂਗੇ ਵੀਡੀਓ ਦੇਖਣ ਦਾ ਬਹੁਤ ਬਹੁਤ ਸ਼ੁਕਰੀਆ ਅੱਲਾ ਹਾਫਿਜ਼ ਅੱਲਾ ਹਾਫਿਜ਼